हाँ जी फ्रेंड्स, सत श्री अकाल, गुड मॉर्निंग एंड गुड आफ्टरनून एंड गुड नाइट, जिस भी टाइम तुसी इस वीडियो नू देख रहे हो। सो अज दी इस वीडियो दे विच आपां ब्रीफली डिस्कस करांगे क्यूब एंड डाइसिस दा टॉपिक। टॉपिक किस पेपर दे लई इंपॉर्टेंट है वह भी थोनू जानना बहुत जरूरी है, कि जो कोऑपरेटिव बैंक का पेपर आ रहा है, पंजाब कोऑपरेटिव बैंक का, उसका जो तरीक है जिहड़ी 13 तरीक है, उस तरीक दे विच यह पेपर दे विच टॉपिक जरूर पूछा जाएगा। सो उन्होंने सिलेबस दे विच लिखा है, ओबियसली इत्थों एक या दो क्वेश्चनस थोनू जरूर देखण नू मिलणगे। सो इस तो पहला भी आपां एक वारी क्यूब एंड डाइस कर चुके हैं, इदां दी गल नहीं है कि आपां फस्ट टाइम क्यूब एंड डाइस टॉपिक कवर कर रहे हैं। सो क्यूब एंड डाइस टॉपिक जेकर तुसीं इस तो पहला नहीं देखिया तां ओबियसली मैं थोनू एक रिक्वेस्ट करांगा कि इस तो पहला एक वारी थोनू थोड़ी जी जानकारी क्यूब एंड डाइस बारे जरूर होनी चाहीदी है, अगर तुसीं इस वीडियो नू फस्ट टाइम देख रहे हो, मतलब तुसीं क्यूब वाला टॉपिक फस्ट टाइम देख रहे हो, ठीक है। सो स्टार्ट करते हैं जी अज की वीडियो। तो पटवारी के एग्जाम का भी जिदा थोड़ा पता ही है कि जल्दी ही 8 तरीक न अगले ऐतवार आ रहा है, सो उसकी भी तैयारी थोनों करते रहना चाहिए है। तो उसके रिगार्डिंग भी जो कोई इंक्वायरी है तो तुम पूछ सकते हो। सो स्टार्ट करते हैं जी टॉपिक। कह रहा टू पोजिशन ऑफ अ डाइस आर शोन बिलो। देखो जो दो पोजिशन दिखाई हो तो उन्होंने देखना होंगे कि एक नंबर कॉमन है या दो नंबर कॉमन है। जिदा हुण इत्थे 6 दिता होया है, इत्थे भी 6 दिता होया है, तो इत्थे 1 दिता होया है, तो इत्थे भी 1 दिता होया। तो दोस्तों इस क्वेश्चन दे विच बिना देखे जदों दो पोजिशन सेम हो गई, मतलब दो नंबर सेम हो गए, एक डाय दो फिगरस गिवन ने, जिदा इत्थे 6 सेम हो गया, 6 इज हेयर एंड 6 इज हेयर। सो इत्थे की हो गया, 6 सेम हो गया, तो इत्थे अपने कोल 1 सेम हो गया। जदों दो नंबर सेम हो जाण 3 दे विचों, तो जिहड़ा तीजा बचता है, जिदा इत्थे 4 बच रहा है, ये 4 ते 2। सो ये 4 ते 2 की हो जाएंगे, ये एक दूजे के ओपोजिट हो जाएंगे। मैं फिर दस रहा हाँ, जो दो नंबर सेम हो जाए उस टाइम ये ट्रिक यूज़ होनी है। जिदा इत्थे 6 सेम हो गया तो 1 सेम हो गया, ठीक है। जो दो नंबर सेम हो जाए फिर जो तीसरा बाकी बचता है वह एक दूसरे के ओपोजिट होंगे ने, लाइक इत्थे 2 है तो 4 है। सो 2 की ओपोजिट हो गया, 2 जो है दैट विल बी ओपोजिट टू 4, तो 2 ते 4 एक दूसरे के ओपोजिट आ चुके ने। सो इत्थे की है कह रहा है, वैन 6 इज़ एट बॉटम, कहिंदा जदों 6 जिहड़ा है वह बॉटम ते होएगा, एक मिनट वेट करो, कहिंदा जदों 6 बॉटम ते होएगा तां टॉप ते किहड़ा होएगा, ठीक है जी, एक मिनट वेट करियो, जदों 6 नीचे होएगा तां टॉप ते किहड़ा होएगा। देखो ओबियसली हुण इत्थों एक तो चीज़ ये आपां नूं पता लगी कि 2 जिहड़ा है वह 4 दे ओपोजिट है, ठीक है। हुण इत्थों ये चीज़ पता लग गई, हुण एक देखो जदों 6 नीचे जाएगा तो एक तो साइड पर है, तो एक तो मतलब ओपोजिट आ नहीं सकता 6 दे, ठीक है। 2 की गल करिए, 2 भी जिहड़ा है 6 दे ओपोजिट नहीं आ सकता, क्योंकि 2 भी एडजेसेंट है, एडजेसेंट का मतलब हुंदा है साइड पर। सो एडजेसेंट देखो, एडजेसेंट किहड़ा है, 1 एंड 2, तो जिहड़ा 4 है वह भी एडजेसेंट आ रहा है, क्योंकि 4 की दे ओपोजिट आ रहा 2 दे, ते 2 दे ओपोजिट अगर 4 आ रहा है तो वह भी एडजेसेंट हो गया ना इस साइड जाके, तो 6 दे ओपोजिट तो नहीं होया। वो तो 6 दे ओपोजिट अपने को एक ही ऑप्शन बन रहा है 5, सो 6 दे ओपोजिट अपना आंसर आएगा 5 विल बी द राइट आंसर फॉर दिस फस्ट क्वेश्चन। इस पहले क्वेश्चन के लिए थोड़ा राइट आंसर बनेगा ऑप्शन नंबर डी, एंड आंसर विल बी 5। सो 5 जिहड़ा होएगा दैट विल बी द ओपोजिट ऑफ 6। तो किता कि पहला तो आप देखना है कि जो दो किसी दो फिगर के दो नंबर सेम ने, तो तीसरा जिहड़ा है वो एक दूसरे के ओपोजिट आएगा, जिस तरह इतने 2 जिहड़ा सी 2 विल बी ओपोजिट ऑफ 4, तो उस तो बाद आपां कंसैप्ट लगाया तो चैक किया कि 6 के ओपोजिट किहड़ा नंबर आएगा। सो आई होप पहला क्वेश्चन थोड़ा क्लीयर हो गया होगा। सो गल करते हैं हुण दूसरे क्वेश्चन की। दूसरे क्वेश्चन थोड़ी स्क्रीन के उत्ते जल्दी ही डिस्प्ले होएगा। सो क्वेश्चन नंबर 2 देखो, बिल्कुल स्क्रीन के उत्ते थोड़े डिस्प्ले हो रहा क्वेश्चन, तो हर ट्रिक नूं मैं एक्सप्लेन करन दी कोशिश करांगा, जिन्ना जूम पॉसीबल होया आपां उन्ना भी करांगे। सो बिल्कुल क्वेश्चन थोड़ी स्क्रीन के उत्ते, तो पूछया की है, कह रहा है टू पोजिशनज ऑफ अ ब्लॉक आर शोन बिलो, तक कि दो पोजिशनज गिवन ने ब्लॉक दी, मतलब जो अपना डाइस हुंदा है, वैन 2 इज़ एट द बॉटम विच नंबर विल बी एट द टॉप, कहिंदा जो 2 बॉटम ते होएगा तो टॉप दे उत्ते किहड़ा होएगा। पहला तो ये देखो इस दे विच कॉमन की है, कॉमन हैगा है जी 6, नहीं 6 कॉमन नहीं है, 3 कॉमन है, 3 भी कॉमन नहीं है, 4 कॉमन है, 4 भी कॉमन नहीं है,
सो दैट मीनस देखो हूँ इतने होया की है दैट मीनस जिहड़ा अपने को टू पोजिशन ऑफ अ ब्लॉक आर शोन ओके वेट करो स्टूडेंट्स एक मिनट तीन पोजिशन ये हो गई तो तीन दूजिया हो गई एक मिनट होल्ड करो इस क्वेश्चन दे विच देखो इस क्वेश्चन दे विच हुंदा पता की है देखो इस क्वेश्चन दे विच जदों इस तरह कोई भी कॉमन पोजिशन ना गिवन होए ठीक है जदों कोई भी कॉमन ना गिवन होए हुण ना सिक्स कॉमन है ना फाइव कॉमन है कोई भी कॉमन नहीं है फिर देखो इसनों किसी भी तरीके नाल उल्टा सीधा करके जोड़िया जा सकता है इसनों थोड़ा जिहा तुहानूं अज्यूम करना पएगा देखो इस दे विच हो की सकता है देखो अगर ये पांच वाले पोर्शन की गल की जाए तो पांच वाला पोर्शन ये किसी भी साइड लग सकता है इस साइड भी लग सकता है ये पांच वाला पोर्शन इस साइड भी लग सकता है तो ये पांच वाला पोर्शन नीचे भी लग सकता है दैट मीनस जो थोड़े कोई गिवन ना होए जो थोड़े कोई भी नंबर दो इन्हां दे विच गिवन ना होए तो तुसीं ये फाइंड नहीं कर सकते कि केड़ा नंबर किस दे ओपोजिट होएगा जां केड़ा नंबर किस दे एडजेसेंट होएगा ठीक है सो ये आइडिया नहीं लगाया जा सकता थोनू अगर तुसीं इसनू थोड़ा जिहा जोड़ के देखने की कोशिश करोगे तो तुसीं अंदाजा ला सकते हो कि छे दे ओपोजिट पंज भी आ सकता है छे दे ओपोजिट पंज भी आ सकता है छे दे ओपोजिट एक भी आ सकता है छे दे ओपोजिट टू भी आ सकता है सो इस दे विच कोई अंदाजा एग्जैक्टली नहीं लाया जा सकता सो इस करके इस क्वेश्चन का आंसर बनेगा कैन नॉट बी डिटरमाइंड प्लीज़ इस चीज़ में नोट कर लो कि जदों थोड़े को क्वेश्चन आ जाए दो पोजिशन ब्लॉक दत्तियां होन बट उन्होंने की होए कोई भी कॉमन ना होए इन दैट केस थोड़ा आंसर तुसीं यह नहीं पता कर सकते कि कीड़ा जिहड़ा है नंबर है वह किस दे ओपोजिट है सो इस केस दे विच थोड़ा आंसर बन जाएगा कैन नॉट बी डिटरमाइंड सो तुसीं इस क्वेश्चन दे विच फाइंड नहीं कर सकते कि दो दे ओपोजिट किहड़ा नंबर होएगा जो दो बॉटम ते होएगा तो टॉप ते किहड़ा होएगा मतलब सिंपल जी गल है टॉप एंड बॉटम का मतलब है ओपोजिट सो अगर दो दे ओपोजिट तुसीं पता करना है तो वह तुसीं पता नहीं कर सकते इस क्वेश्चन दे विच जदों तक कोई भी एक नंबर दोनों क्यूब्स दे विच कॉमन नहीं हुंदा सो एक नंबर कॉमन होना वैसे जरूरी है ता ही तुसीं इस क्वेश्चन दे विच जिहड़ा है वह आंसर तक अप्रोच कर पाओगे सो कॉमन कुछ नहीं है दैट मीनस इस क्वेश्चन दे विच आंसर थोड़ा आ जाएगा वी कैनॉट डिटरमाइन विच नंबर विल बी एट द टॉप वैन टू विल बी एट द बॉटम जो दो नीचे होएगा तो टॉप से किहड़ा नंबर होएगा वो अपना इस क्वेश्चन दे विच पता नहीं कर सकते सो ये क्वेश्चन सीगा जी इस दे विच कुछ भी कॉमन नहीं सी ना ही सिक्स कॉमन सी ना ही फोर ते ना ही थ्री सो आंसर अपना आ गया ऑप्शन नंबर डी कैन नॉट बी डिटरमाइंड सो क्वेश्चन नंबर तीन देखते हैं जी क्वेश्चन नंबर तीन कह रहा है टू पोजिशन ऑफ अ ब्लॉक आर शोन बिलो दो पोजिशन गिवन ने ब्लॉक दियाँ वैन टू डॉट्स आर एट द बॉटम जो दो डॉट्स जोड़े ने कहता वो बॉटम से हो गए मतलब नीचे होगे तो टॉप से की होएगा मतलब सिंपल जी गल यह कि जो दो नीचे होएगा तो उपर की होएगा मतलब सिंपल जी गल कि दो दे ओपोजिट केड़ा नंबर होएगा वो अपन पूछा जा रहा है सिंपल जी गल ठीक है हम देखो इस दे विच कुछ कॉमन है हुण इत्थे मैं थोनू एक ट्रिक दसागा उस ट्रिक नू तुसीं यूज़ करना है सो जदों भी क्यूब इस तरह का दो कोई नंबर कॉमन मिल जाए आपां तो कॉमन दे विच एक ट्रिक यूज़ हुंदी है सो इत्थे तुसीं देख सकते हो वन इज़ कॉमन हेयर एंड वन इज़ कॉमन हेयर ऑलसो सो एक जो है वह दोनों दे विच कॉमन है सो एक का करना की हुंदा है हुण उस तो बाद ना वन तो स्टार्ट कर देना है तो क्लॉकवाइज घूमना हुंदा है तुसीं ठीक है इत्थों भी तुसीं क्लॉकवाइज घूमना होंदा है सो इतों क्लॉकवाइज घूमते हुए नंबर लिखते जाना है जिदा मैं इतने लिखागा हूँ देखो पहला लैफ्ट हैंड साइड के बॉक्स की गल करिए इतों आ जाएगा वन फिर आ जाएगा थ्री तो फिर आ जाएगा फाइव सो वन थ्री एंड फाइव इन्हों लिख लेना है ठीक है जी इस तरीके दूजे पास की है इतों हूँ कितों शुरू होना है कॉमन तो शुरू करना है सो वन इतने आ जाएगा अगे आ जाएगा टू ठीक है जी यह ट्रिक होंगी है एक तुसी नोट भी कर सकते हो इसनों सो वन टू एंड फोर ठीक है जी हुण पूछा की है जदों कह रहा दो डॉट्स नीचे होणगे बॉटम दे उपर तां टॉप ते की होएगा मतलब सिंपल जी गल यही है कि दो दे ओपोजिट आपां नूं पूछा गया है तो जेकर हुण तुसी इत्थों देखोगे थ्री दे ओपोजिट अपना आ गया है टू जिहड़ा थ्री एंड टू है एक दूसरे दे ओपोजिट आ गए है फाइव एंड फोर जिहड़े हन ओह एक दूसरे दे ओपोजिट आ गए ने सो इतों क्लीयर भी हो चुका है कि जो बाकी बचा है वह कि ओपोजिट आ चुका है दैट इज़ ओपोजिट ऑफ वन तो एक दे ओपोजिट कि आ गया जोड़ा बाकी बचा है दैट इज़ सिक्स सो यू पता होना चाहिए है कि किस तरीके फाइंड आउट करना हूँ देखो तुम्हें सिंपल जहाँ पूछा कि दो दे ओपोजिट कि होएगा
ਤਾਂ ਜਦੋਂ ਦੋ ਡੋਟਸ ਬੋਟਮ 'ਤੇ ਹੋਣਗੇ ਤਾਂ ਉਸਦੇ ਓਪੋਜ਼ਿਟ ਜਾਂ ਉਸਦੇ ਟੋਪ 'ਤੇ ਕਿਹੜਾ ਹੋਏਗਾ? ਤਾਂ ਦੋ ਅਗਰ ਬੋਟਮ 'ਤੇ ਹੋਏਗਾ ਟੋਪ 'ਤੇ ਉਸਦਾ ਓਪੋਜ਼ਿਟ ਹੋਏਗਾ, ਤਾਂ ਦੋ ਦੇ ਓਪੋਜ਼ਿਟ 3 ਆਏਗਾ। ਸੋ ਇਸਦਾ ਆਂਸਰ ਬਣ ਜਾਏਗਾ ਕੁਸ਼ਚਨ ਦਾ 3 ਵਿਲ ਬੀ ਦਾ ਰਾਈਟ ਆਂਸਰ। ਸੋ ਇੱਕ ਵਾਰੀ ਕਨਫਰਮ ਵੀ ਕਰ ਲੈਂਦੇ ਹਾਂ। ਬਾਕੀ ਇਹ ਹੈ ਕਿ ਕੁਸ਼ਚਨ ਦੇ ਵਿੱਚ ਪ੍ਰੈਕਟਿਸ ਦੀ ਜ਼ਰੂਰਤ ਹੁੰਦੀ ਹੈ। ਜਦੋਂ ਤੁਸੀਂ ਪ੍ਰੈਕਟਿਸ ਕਰ ਲੈਂਦੇ ਹੋ ਫਿਰ ਓਬਵੀਅਸਲੀ ਇੱਦਾਂ ਦੇ ਕੁਸ਼ਚਨ ਤੁਹਾਨੂੰ ਈਜ਼ੀਲੀ ਤੁਸੀਂ ਕਰ ਸਕਦੇ ਹੋ। ਸੋ ਇਸ ਕੁਸ਼ਚਨ ਦਾ ਆਂਸਰ ਬਣ ਜਾਏਗਾ, ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਨੀਚੇ ਜਾ ਕੇ। ਬਿਲਕੁਲ ਜੀ, ਇਸ ਕੁਸ਼ਚਨ ਦੇ ਵਿੱਚ ਤੁਸੀਂ ਫਾਇੰਡ ਕਰ ਸਕਦੇ ਸੀਗੇ ਕਿਉਂਕਿ ਇੱਕ ਕੋਮਨ ਸੀਗਾ ਅਤੇ ਆਪਣਾ ਆਂਸਰ ਆ ਚੁੱਕਿਆ ਸੀ 3। ਸੋ ਇਸ ਦੇ ਵਿੱਚ ਵੀ ਕੈਨੋਟ ਬੀ ਡਿਟਰਮਾਈਨਡ ਦਾ ਆਪਸ਼ਨ ਦਿੱਤਾ ਹੋਇਆ ਹੈ, ਬਟ ਇਹ ਆਪਸ਼ਨ ਨਹੀਂ ਹੋਏਗਾ ਕਿਉਂਕਿ ਇਸ ਦੇ ਵਿੱਚ ਕੋਈ ਇੱਕ ਨੰਬਰ ਕੋਮਨ ਸੀ, ਜਿਸ ਦੀ ਹੈਲਪ ਨਾਲ ਤੁਸੀਂ ਇਹ ਫਾਇੰਡ ਕਰ ਲਿਆ ਕਿ ਜਦੋਂ 2 ਬੋਟਮ 'ਤੇ ਹੋਏਗਾ ਤਾਂ ਟੋਪ ਦੇ ਉੱਪਰ ਕੌਣ ਹੋਏਗਾ। ਸੋ 3 ਵਿਲ ਬੀ ਦਾ ਓਪੋਜ਼ਿਟ ਆਫ 2 ਐਂਡ 3 ਵਿਲ ਬੀ ਦਾ ਆਂਸਰ, ਆਪਸ਼ਨ ਨੰਬਰ ਏ ਵਿਲ ਬੀ ਦਾ ਆਂਸਰ ਫੋਰ ਦਾ 3rd ਕੁਸ਼ਚਨ। ਗੱਲ ਕਰਦੇ ਹਾਂ ਸਟੂਡੈਂਟਸ 4th ਕੁਸ਼ਚਨ ਦੀ। ਸੋ ਇਸ ਤਰੀਕੇ ਨਾਲ ਆਪਾਂ ਨੇ ਕੀ ਕਰਨਾ, ਸਪੀਡ ਦੇ ਵਿੱਚ ਕੁਸ਼ਚਨਸ ਕਰਨੇ ਨੇ ਕਿਉਂਕਿ ਜਦੋਂ ਤੁਸੀਂ ਸਪੀਡ ਦੇ ਵਿੱਚ ਨਹੀਂ ਕਰੋਗੇ ਫਿਰ ਤੁਹਾਡਾ ਫਲੋ ਨਹੀਂ ਬਣੇਗਾ, ਠੀਕ ਹੈ। ਅਦਰਵਾਈਜ਼ ਪੇਪਰ ਦੇ ਵਿੱਚ ਤਾਂ ਕੁਸ਼ਚਨ ਸਾਰੇ ਹੀ ਕਰ ਲੈਂਦੇ ਨੇ, ਆਲਮੋਸਟ ਸਾਰੇ ਸਟੂਡੈਂਟਸ ਨੂੰ ਆਉਂਦੇ ਹੀ ਹੁੰਦੇ ਨੇ ਕੁਸ਼ਚਨਸ, ਕੋਈ ਹੁੰਦਾ ਜਿਹੜਾ ਸਟੂਡੈਂਟਸ ਨੂੰ ਆਉਂਦਾ ਹੋਏ, ਬਟ ਓਵਰਆਲ ਦੇਖਿਆ ਜਾਏ ਤਾਂ ਸਟੂਡੈਂਟਸ ਨੂੰ ਕੁਸ਼ਚਨ ਸਾਰੇ ਹੀ ਆਉਂਦੇ ਹੁੰਦੇ ਨੇ। ਗੱਲ ਇਹ ਹੁੰਦੀ ਹੈ ਤੁਸੀਂ ਸਪੀਡ ਕਿੰਨੀ ਕੁ ਰੱਖਦੇ ਹੋ, ਠੀਕ ਹੈ। ਸੋ ਮੈਂ ਇੱਥੇ ਸਮਝਾ ਵੀ ਰਿਹਾ ਹਾਂ ਬਟ ਫਿਰ ਵੀ ਤੁਸੀਂ ਸਪੀਡ ਨੂੰ ਬਣਾ ਕੇ ਰੱਖਣਾ ਹੈ। ਅਗਲੇ ਗੱਲ ਕਰਦੇ ਹਾਂ ਕੁਸ਼ਚਨ ਨੰਬਰ 4 ਦੀ, ਕਹਿੰਦਾ 2 ਪੋਜੀਸ਼ਨਸ ਆਫ ਅ ਡਾਈਸ ਆਰ ਸ਼ੋਨ ਬਿਲੋ ਵੈਨ 1 ਇਜ਼ ਐਟ ਬੋਟਮ ਟੋਪ, ਵਟ ਵਿਲ ਬੀ ਦਾ ਨੰਬਰ ਐਟ ਦਾ ਬੋਟਮ। ਸੋ ਜਦੋਂ ਇਹ ਕਹਿੰਦੇ ਇੱਕ ਟੋਪ 'ਤੇ ਹੋਏਗਾ ਤਾਂ ਸਭ ਤੋਂ ਨੀਚੇ ਕੌਣ ਹੋਏਗਾ ਬੋਟਮ 'ਤੇ, ਤਾਂ ਮਤਲਬ ਉਹੀ ਹੈ ਕਿ ਉੱਪਰ ਜੇ 1 ਹੈ, ਇੱਥੇ ਮੰਨ ਲਓ ਟੋਪ 'ਤੇ ਕੁਛ ਆ ਗਿਆ, ਤਾਂ ਟੋਪ ਦੇ ਓਪੋਜ਼ਿਟ ਨੀਚੇ ਜਿਹੜੀ ਚੀਜ਼ ਆਏਗੀ ਦੈਟ ਵਿਲ ਬੀ ਓਪੋਜ਼ਿਟ ਆਫ 1। ਤਾਂ ਅਗਰ ਆਪਾਂ ਨੂੰ ਓਪੋਜ਼ਿਟ ਆਫ 1 ਪਤਾ ਹੋਏ ਤਾਂ ਆਪਾਂ ਈਜ਼ੀਲੀ ਇਸ ਕੁਸ਼ਚਨ ਦੇ ਵਿੱਚ ਫਾਇੰਡ ਆਊਟ ਕਰ ਸਕਦੇ ਹਾਂ। ਸੋ ਇੱਥੇ ਦੇਖਣਾ ਹੈ ਕੋਮਨ ਕੁਛ ਮਿਲ ਰਿਹਾ, ਕੋਮਨ 1 ਤਾਂ ਨਹੀਂ ਹੈ, ਕੋਮਨ ਮਿਲ ਰਿਹਾ ਆਪਾਂ ਨੂੰ 4। ਸੋ 4 ਤੋਂ ਕਹਾਣੀ ਸ਼ੁਰੂ ਕਰਾਂਗੇ, ਇੱਥੋਂ ਕਲੋਕਵਾਈਜ਼ ਮੂਵ ਕਰ ਜਾਂਗੇ, ਠੀਕ ਹੈ ਜੀ। ਸੋ ਇਨ ਦਾ ਸੇਮ ਵੇ ਵੀ ਵਿਲ ਮੂਵ ਫਰੋਮ ਹੇਅਰ ਐਂਡ ਮੂਵ ਇਨ ਦਾ ਕਲੋਕਵਾਈਜ਼ ਡਾਇਰੈਕਸ਼ਨ। ਤਾਂ ਕਲੋਕਵਾਈਜ਼ ਡਾਇਰੈਕਸ਼ਨ ਦੇ ਵਿੱਚ ਆਪਾਂ ਮੂਵ ਕਰ ਜਾਣਾ ਹੈ, ਬਸ ਇੰਨੀ ਇੱਕ ਗੱਲ ਹੈ। ਲੈਫਟ ਹੈਂਡ ਸਾਈਡ ਦੀ ਗੱਲ ਕੀਤੀ ਜਾਏ ਤਾਂ ਆ ਗਿਆ 4, ਫਿਰ 1 ਅਤੇ ਫਿਰ 6। ਸੋ ਇਹੀ ਟ੍ਰਿਕ ਆਪਾਂ ਯੂਜ਼ ਕਰਾਂਗੇ, ਬਾਕੀ ਜਿੱਥੇ ਕੋਈ ਨਵੀਂ ਟ੍ਰਿਕ ਦੀ ਜ਼ਰੂਰਤ ਹੋਏਗੀ ਉਹ ਮੈਂ ਤੁਹਾਨੂੰ ਦੱਸਦਾ ਰਹਾਂਗਾ। ਅਤੇ ਇੱਥੇ ਗੱਲ ਕੀਤੀ ਜਾਏ ਤਾਂ 4 ਤੋਂ ਬਾਅਦ ਆ ਜਾਏਗਾ 6, ਫਿਰ ਆ ਜਾਏਗਾ 5। ਅੱਛਾ, ਇਸ ਦੇ ਵਿੱਚ ਵੈਸੇ ਜ਼ਰੂਰਤ ਹੀ ਨਹੀਂ ਹੈ ਟ੍ਰਿਕ ਦੀ, ਕਿਉਂਕਿ ਇਸ ਦੇ ਨਾਲ ਕੀ ਹੈ, ਇਸ ਦੇ ਨਾਲ ਆਪਣਾ ਕੁਸ਼ਚਨ ਜਿਹੜਾ ਹੈ ਉਹ ਕੁਛ ਕਨਫਿਊਜ਼ ਕਰ ਦੇਗਾ। ਇੱਥੇ ਦੇਖੋ 1 ਵੀ 5 ਦੇ ਓਪੋਜ਼ਿਟ ਆ ਗਿਆ, ਇੱਥੇ ਤਾਂ ਆਪਾਂ ਨੂੰ ਜ਼ਰੂਰਤ ਹੀ ਨਹੀਂ ਸੀ ਕਿਉਂਕਿ ਜਦੋਂ 2 ਨੰਬਰ 'ਚ ਕੋਮਨ ਹੋ ਗਏ ਫਿਰ ਤਾਂ ਜ਼ਰੂਰਤ ਹੀ ਨਹੀਂ ਹੈ। ਦੇਖੋ ਚੈੱਕ ਕਰਦੇ ਹਾਂ, 6 ਐਂਡ 4 ਦੋਵੇਂ ਕੋਮਨ ਨੇ, 6 ਐਂਡ 4 ਇੱਥੇ ਵੀ ਕੋਮਨ ਹੈ, 6 ਐਂਡ 4 ਇੱਥੇ ਵੀ ਕੋਮਨ ਹੈ। ਤਾਂ ਇਸ ਦੇ ਵਿੱਚ ਤਾਂ ਦੂਸਰਾ ਟ੍ਰਿਕ ਹੀ ਆਪਣਾ ਲੱਗ ਜਾਣਾ ਸੀਗਾ, ਜਿਹੜਾ ਆਪਣਾ 1 ਹੈ, ਜਿਹੜਾ ਤੀਸਰਾ ਨੰਬਰ ਬਚੇਗਾ ਦੈਟ ਵਿਲ ਬੀ ਓਪੋਜ਼ਿਟ ਟੂ ਦਾ 3rd 1। ਸੋ ਅਗਰ 2 ਨੰਬਰ ਸੇਮ ਹੋ ਗਏ ਫਿਰ ਤਾਂ ਆਪਾਂ ਕਰ ਹੀ ਚੁੱਕੇ ਸੀ, ਤਾਂ 1 ਕਿਹਦੇ ਓਪੋਜ਼ਿਟ ਆ ਜਾਏਗਾ, 1 ਦੇ ਓਪੋਜ਼ਿਟ ਆ ਜਾਏਗਾ ਇਸ ਕੇਸ ਦੇ ਵਿੱਚ 5। ਸੋ ਦੈਟ ਮੀਨਸ ਜਦੋਂ 1 ਟੋਪ ਦੇ ਉੱਪਰ ਹੋਏਗਾ ਤਾਂ ਬੋਟਮ 'ਤੇ ਕੀ ਹੋਏਗਾ, ਬੋਟਮ ਦੇ ਉੱਤੇ ਉਸਦਾ ਓਪੋਜ਼ਿਟ ਹੋਏਗਾ। ਸੋ ਵੈਨ 1 ਵਿਲ ਬੀ ਐਟ ਦਾ ਟੋਪ ਤਾਂ ਬੋਟਮ ਦੇ ਉੱਤੇ ਆਏਗਾ ਸਟੂਡੈਂਟਸ 5। ਸੋ 5 ਵਿਲ ਬੀ ਦਾ ਰਾਈਟ ਆਂਸਰ ਫੋਰ ਦਿਸ ਪਰਟੀਕੁਲਰ 4th ਕੁਸ਼ਚਨ। 4th ਕੁਸ਼ਚਨ ਦਾ ਆਂਸਰ ਆ ਜਾਏਗਾ 5। ਇੱਕ ਵਾਰੀ ਆਪਾਂ ਚੈੱਕ ਕਰ ਲੈਂਦੇ ਹਾਂ ਆਪਸ਼ਨਸ ਦੇ ਵਿੱਚ ਅਵੇਲੇਬਲ ਹੋਣਾ ਚਾਹੀਦਾ ਹੈ। ਹਾਂਜੀ ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ। ਹਾਂਜੀ ਪੂਰਾ ਕੁਸ਼ਚਨ ਆਪਾਂ ਕਰ ਰਿਹਾ ਸੀਗਾ ਸੋਲਵ, ਅਤੇ ਆਪਣੇ ਕੋਲ 2 ਕੋਮਨ ਆ ਗਏ ਸੀਗੇ ਨੰਬਰ, ਇਸ ਕਰਕੇ 1 ਐਂਡ 5 ਇੱਕ ਦੂਸਰੇ ਦੇ ਓਪੋਜ਼ਿਟ ਹੋ ਗਏ। ਜਦੋਂ 1 ਬੋਟਮ 'ਤੇ ਹੋਏਗਾ ਤਾਂ 5 ਟੋਪ 'ਤੇ ਹੋਏਗਾ। ਸੋ ਇਸ ਤਰੀਕੇ ਨਾਲ ਇਸ ਕੁਸ਼ਚਨ ਦਾ ਆਂਸਰ ਬਣ ਜਾਏਗਾ, ਆਪਸ਼ਨ ਨੰਬਰ ਸੀ ਵਿਲ ਬੀ ਦਾ ਰਾਈਟ ਆਂਸਰ। ਠੀਕ ਆ, ਆਪਸ਼ਨ ਨੰਬਰ ਜਿਹੜਾ ਸੀ ਹੈ ਉਹ ਰਾਈਟ ਆਂਸਰ ਆਪਣਾ ਇਸ ਕੁਸ਼ਚਨ ਦਾ ਬਣ ਜਾਏਗਾ। ਸੋ ਇਸ ਤਰੀਕੇ ਨਾਲ ਤੁਸੀਂ ਇਸ ਸਪੀਡ ਦੇ ਨਾਲ ਕੋਸ਼ਿਸ਼ ਕਰਨੀ ਹੈ, ਇਸ ਤੋਂ ਜ਼ਿਆਦਾ ਸਪੀਡ ਹੀ ਹੋਣੀ ਚਾਹੀਦੀ ਵੈਸੇ ਤੁਹਾਡੀ। ਸੋ ਅਗਲੇ ਕੁਸ਼ਚਨ ਦੀ ਗੱਲ ਕਰਦੇ ਹਾਂ, ਅਗਲਾ ਕੁਸ਼ਚਨ SSC ਦੇ ਵਿੱਚ ਪੁੱਛਿਆ ਗਿਆ ਹੈ ਐਂਡ ਸਾਰੇ ਕੁਸ਼ਚਨਸ ਕੀ ਨੇ ਇੰਪੋਰਟੈਂਟ ਨੇ, ਐਂਡ ਓਬਵੀਅਸਲੀ ਕੋਆਪਰੇਟਿਵ ਬੈਂਕ ਦਾ ਜਿਹੜਾ ਪੇਪਰ ਆ ਰਿਹਾ 13 ਤਰੀਕ ਨੂੰ, ਉਸੇ ਵਿੱਚ ਡੈਫੀਨੇਟਲੀ ਉਮੀਦ ਕਰ ਸਕਦੇ ਹਾਂ ਕਿ ਇੱਦਾਂ ਦੇ ਕੁਸ਼ਚਨਸ ਜ਼ਰੂਰ ਪੁੱਛੇ ਜਾਣਗੇ। ਸੋ ਕੁਸ਼ਚਨ ਨੰਬਰ 5 ਦੀ ਗੱਲ ਕਰਦੇ ਹਾਂ, ਕੁਸ਼ਚਨ ਨੰਬਰ 5 ਕੀ ਹੈ, ਤੁਹਾਡੀ ਸਕਰੀਨ ਦੇ ਉੱਤੇ ਡਿਸਪਲੇ ਹੋ ਰਿਹਾ, ਕਹਿੰਦਾ 2 ਪੋਜੀਸ਼ਨਸ ਆਫ ਅ ਡਾਈਸ ਆਰ ਸ਼ੋਨ ਬਿਲੋ, 2 ਪੋਜੀਸ਼ਨਸ ਡਾਈਸ ਦੀਆਂ ਗਿਵਨ ਨੇ, ਵੈਨ 3 ਇਜ਼ ਐਟ ਦਾ ਟੋਪ ਵਿੱਚ ਨੰਬਰ ਵਿਲ ਬੀ ਐਟ ਦਾ ਬੋਟਮ। ਕਹਿੰਦਾ ਜਦੋਂ 3 ਜਿਹੜਾ ਹੈ ਉਹ ਟੋਪ ਦੇ ਉੱਤੇ ਹੋਏਗਾ ਤਾਂ ਬੋਟਮ ਦੇ ਉੱਤੇ ਕਿਹੜਾ ਨੰਬਰ ਹੋਏਗਾ। ਸੋ ਦੇਖਦੇ ਹਾਂ ਜੀ ਕਿੰਨੇ ਕੋਮਨ ਨੇ, 6, 4, ਓਕੇ 3। ਸੋ ਇਹਨਾਂ ਦੇ ਵਿੱਚ 1 ਹੀ ਕੋਮਨ ਹੈ, ਦੈਟ ਇਜ਼ 6। ਸੋ ਆਪਾਂ ਨੂੰ ਹੁਣ ਕਲੋਕਵਾਈਜ਼ ਘੁੰਮਣਾ ਪਏਗਾ, ਇਸ ਚੀਜ਼ ਦਾ ਵੀ ਧਿਆਨ ਰੱਖਣਾ ਕਿੱਥੇ ਜ਼ਰੂਰਤ ਹੈ ਕਿੱਥੇ ਨਹੀਂ ਹੈ। ਪਿਛਲੇ ਕੁਸ਼ਚਨ ਦੇ ਵਿੱਚ ਕੋਈ ਖਾਸ ਜ਼ਰੂਰਤ ਆਪਾਂ ਨੂੰ ਲੱਗੀ ਨਹੀਂ ਸੀ। ਸੋ ਇੱਥੇ ਕੀ ਬਣ ਜਾਏਗਾ, ਇੱਥੇ ਆਪਾਂ ਹੁਣ ਦੇਖਦੇ ਹਾਂ ਲੈਫਟ ਹੈਂਡ ਸਾਈਡ ਤੋਂ ਦੇਖਾਂਗੇ ਤਾਂ 6, 4 ਅਤੇ 5, ਠੀਕ ਹੈ ਜੀ, 6, 4 ਅਤੇ 5 ਇਹ ਆਪਣੇ ਕੋਲ ਆ ਗਏ ਪਹਿਲਾਂ। ਉਸ ਤੋਂ ਬਾਅਦ ਅਗਰ ਗੱਲ ਕੀਤੀ ਜਾਏ ਰਾਈਟ ਹੈਂਡ ਸਾਈਡ ਦੀ ਤਾਂ ਫਿਰ ਆ ਗਿਆ ਆਪਣੇ ਕੋਲ 6, 1 ਅਤੇ 3।
ਸੋ ਹੁਣ ਆਪਾਂ ਨੂੰ ਪੁੱਛਿਆ ਗਿਆ ਹੈ ਕਿ ਅਗਰ ਤਿੰਨ ਟੌਪ ਦੇ ਉੱਤੇ ਹੋਏਗਾ ਤਾਂ ਬੋਟਮ 'ਤੇ ਕੀ ਹੋਏਗਾ। ਅਗਰ ਤਿੰਨ ਟੌਪ 'ਤੇ ਹੋਏਗਾ ਮਤਲਬ ਤਿੰਨ ਦਾ ਓਪੋਜ਼ਿਟ ਹੋਏਗਾ ਨਾ ਬੋਟਮ 'ਤੇ, ਤਾਂ ਤਿੰਨ ਦਾ ਓਪੋਜ਼ਿਟ ਆਪਣੇ ਕੋਲ ਆ ਗਿਆ ਹੈ 5। ਸੋ ਇਸ ਕੁਐਸਚਨ ਦਾ ਆਨਸਰ ਬਿਲਕੁਲ 5 ਹੋਣਾ ਚਾਹੀਦਾ ਹੈ, ਕਿਉਂਕਿ ਇੱਥੇ ਓਪੋਜ਼ਿਟ ਪੁੱਛਿਆ ਗਿਆ ਹੈ, ਤਾਂ 3 ਦੇ ਓਪੋਜ਼ਿਟ ਤਾਂ 5 ਹੀ ਆਏਗਾ। ਅਗਰ ਤੁਹਾਨੂੰ 4 ਦੇ ਓਪੋਜ਼ਿਟ ਪੁੱਛਿਆ ਜਾਂਦਾ ਹੈ ਤਾਂ ਆਨਸਰ ਤੁਹਾਡਾ 1 ਆ ਜਾਏਗਾ। ਸੋ ਇਸ ਕੁਐਸਚਨ ਦੇ ਵਿੱਚ ਜੇਕਰ ਦੇਖਿਆ ਜਾਏ ਤਾਂ ਆਨਸਰ ਆਪਣਾ ਬਣ ਜਾਏਗਾ ਓਪੋਜ਼ਿਟ ਆਫ 3 ਵਿਲ ਬੀ 5। ਠੀਕ ਹੈ ਜੀ, ਜਦੋਂ 3 ਟੌਪ 'ਤੇ ਹੋਏਗਾ ਤਾਂ ਬੋਟਮ 'ਤੇ 3 ਦਾ ਓਪੋਜ਼ਿਟ ਹੋਏਗਾ ਅਤੇ ਆਪਣਾ ਆਨਸਰ ਆ ਜਾਏਗਾ 5 ਵਿਲ ਬੀ ਦਾ ਰਾਈਟ ਆਨਸਰ। ਇੱਕ ਵਾਰੀ ਆਨਸਰ ਕਨਫਰਮ ਕਰ ਲੈਂਦੇ ਹਾਂ ਕੁਐਸਚਨ ਨੰਬਰ 5 ਦਾ, ਅਤੇ ਬਿਲਕੁਲ ਜੀ ਆਪਸ਼ਨ ਨੰਬਰ ਸੀ ਵਿਲ ਬੀ ਦਾ ਰਾਈਟ ਆਨਸਰ। ਸੋ ਆਪਸ਼ਨ ਨੰਬਰ ਸੀ ਜਿਹੜਾ ਹੋਏਗਾ ਉਹ ਰਾਈਟ ਆਨਸਰ ਆ ਜਾਏਗਾ। ਆਨਸਰ ਮੈਂ ਕਨਫਰਮ ਕਰਨ ਦਾ ਮਤਲਬ ਇਹ ਕਹਿ ਰਿਹਾ ਕਿ ਆਪਸ਼ਨਸ ਦੇ ਵਿੱਚ ਹੋਣਾ ਚਾਹੀਦਾ ਹੈ, ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਸਕਦਾ ਕਿਤੇ ਕੋਈ ਮਿਸਟੇਕ ਵੀ ਹੋ ਗਈ ਹੋਵੇ। ਸੋ ਆਪਸ਼ਨ ਨੰਬਰ ਸੀ ਵਿਲ ਬੀ ਦਾ ਰਾਈਟ ਆਨਸਰ ਅਤੇ ਆਪਣਾ ਆਨਸਰ ਆ ਜਾਏਗਾ 5। ਗੱਲ ਕਰਦੇ ਹਾਂ ਕੁਐਸਚਨ ਨੰਬਰ 6 ਦੀ। ਸੋ ਕੁਐਸਚਨ ਨੰਬਰ 6 ਤੁਹਾਡੀ ਸਕਰੀਨ ਦੇ ਉੱਤੇ ਬਿਲਕੁਲ ਡਿਸਪਲੇ ਹੋ ਰਿਹਾ ਹੈ। ਸੋ ਇਸ ਕੁਐਸਚਨ ਨੂੰ ਮੈਂ ਚਾਹਾਂਗਾ ਕਿ ਤੁਸੀਂ ਕਰੋ ਇੱਕ ਵਾਰੀ। ਵਟ ਨੰਬਰ ਵਿਲ ਇਜ਼ ਓਪੋਜ਼ਿਟ ਟੂ ਦਾ 3 ਇਨ ਦਾ ਗਿਵਨ ਫਿਗਰ। ਤਾਂ ਗਿਵਨ ਫਿਗਰ ਦੇ ਵਿੱਚ ਓਪੋਜ਼ਿਟ ਆਫ 3 ਪੁੱਛਿਆ ਗਿਆ ਹੈ, 2, 6, 5 5 ਕੋਮਨ ਆ ਗਿਆ ਜੀ ਇਹਨਾਂ ਦੇ ਵਿੱਚ, ਇਸ ਤੋਂ ਵੱਧ ਤਾਂ ਕੁਛ ਕੋਮਨ ਦਿਖ ਨਹੀਂ ਰਿਹਾ। ਸੋ ਦੈਟ ਮੀਨਸ ਆਪਾਂ ਨੂੰ ਕੀ ਕਰਨਾ ਪਵੇਗਾ, ਕੋਮਨ ਨੰਬਰ ਤੋਂ ਕਲੋਕਵਾਈਜ਼ ਮੂਵ ਕਰਨਾ ਹੋਏਗਾ। ਸੋ ਕੋਮਨ ਨੰਬਰ ਕਿਹੜਾ ਸੀਗਾ, ਕੋਮਨ ਨੰਬਰ ਸੀਗਾ ਆਪਣੇ ਕੋਲ 5। ਸੋ 5 ਤੋਂ ਕਲੋਕਵਾਈਜ਼ ਮੂਵ ਕਰ ਗਏ ਆਪਾਂ ਇਸ ਸਾਈਡ, ਅਤੇ 5 ਤੋਂ ਹੀ ਕਲੋਕਵਾਈਜ਼ ਮੂਵ ਕਰ ਗਏ ਇਸ ਸਾਈਡ। ਠੀਕ ਹੈ ਜੀ, 5 ਤੋਂ ਕਲੋਕਵਾਈਜ਼ ਮੂਵ ਕਰਨਾ ਹੁੰਦਾ ਹੈ, ਮਤਲਬ ਜਿਹੜਾ ਵੀ ਨੰਬਰ ਕੋਮਨ ਹੈ ਉਸ ਤੋਂ ਕਲੋਕਵਾਈਜ਼। ਸੋ ਇੱਥੇ ਆ ਜਾਏਗਾ ਪਹਿਲੇ ਦਾ, ਅਗਰ ਆਪਾਂ ਲਿਖਾਂਗੇ 5, 6 ਐਂਡ 2। ਠੀਕ ਹੈ ਜੀ, 5, 6 ਐਂਡ 2। ਅਤੇ ਅਗਰ ਦੂਸਰੇ ਦੀ ਗੱਲ ਕਰੀਏ ਤਾਂ ਦੂਸਰੇ ਦੇ ਵਿੱਚ ਆ ਜਾਏਗਾ 5, 1 ਐਂਡ 4। ਸੋ 5 ਨੂੰ ਤਾਂ ਛੱਡ ਦੇਣਾ ਹੈ, ਬਾਕੀ ਜੋ ਬਚਦਾ ਹੈ ਦੈਟ ਵਿਲ ਬੀ ਦਾ ਓਪੋਜ਼ਿਟ। ਸੋ 6 ਦੇ ਓਪੋਜ਼ਿਟ ਆਪਣਾ ਆ ਗਿਆ 1 ਐਂਡ 2 ਦੇ ਓਪੋਜ਼ਿਟ ਆ ਗਿਆ 4। ਅਤੇ ਆਪਾਂ ਨੂੰ ਕੀ ਪੁੱਛਿਆ ਹੈ, ਵਟ ਓਪੋਜ਼ਿਟ ਆਫ 3। ਹੁਣ ਦੇਖੋ 6 ਦੇ ਓਪੋਜ਼ਿਟ 1 ਹੋ ਗਿਆ, 2 ਦੇ ਓਪੋਜ਼ਿਟ 4 ਹੋ ਗਿਆ, ਤਾਂ ਜਿਹੜਾ ਆਪਣੇ ਕੋਲ ਆਪਾਂ ਸਟਾਰਟਿੰਗ ਦੇ ਵਿੱਚ ਟ੍ਰਿਕ ਯੂਜ਼ ਕੀਤੀ ਸੀ ਕਿ ਜੋ 5 ਵਜਿਆ ਉਹ ਕਿਹਦੇ ਓਪੋਜ਼ਿਟ ਹੋ ਗਿਆ ਜਿਹੜਾ ਨੰਬਰ ਨਹੀਂ ਆਇਆ ਇੱਥੇ, ਦੈਟ ਮੀਨਸ 5 ਕਿਸ ਦੇ ਓਪੋਜ਼ਿਟ ਹੋ ਗਿਆ, 5 ਵਿਲ ਬੀ ਓਪੋਜ਼ਿਟ ਆਫ 3। 5 ਜੋ ਹੈ ਉਹ 3 ਦੇ ਓਪੋਜ਼ਿਟ ਆ ਜਾਏਗਾ। ਤਾਂ ਇਹ ਇੰਪੋਰਟੈਂਟ ਕੰਸੈਪਟ ਸਾਰੇ ਮੈਂ ਤੁਹਾਨੂੰ ਦੱਸ ਰਿਹਾ ਨਾਲ ਦੀ ਨਾਲ, ਇੱਦਾਂ ਦੀ ਗੱਲ ਨਹੀਂ ਹੈ ਕਿ ਕੋਈ ਟੋਪਿਕ ਆਪਾਂ ਕਵਰ ਨਹੀਂ ਕਰ ਰਹੇ, ਸਾਰੇ ਟੋਪਿਕਸ ਕਵਰ ਕਰ ਰਹੇ ਹਾਂ ਅਤੇ ਨਾਲ ਦੀ ਨਾਲ ਤੁਹਾਨੂੰ ਇਨਫੋਰਮੇਸ਼ਨ ਦੇ ਰਹੇ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਫ਼ਤਾ ਰਹਿ ਗਿਆ ਪਟਵਾਰੀ ਦੇ ਪੇਪਰ ਦੇ ਵਿੱਚ, ਫਿਰ ਵੀ ਆਪਾਂ ਇਸ ਵੀਡੀਓ ਨੂੰ ਇੱਕ ਵਾਰੀ ਰਿਕਾਰਡ ਕਰ ਰਹੇ ਹਾਂ ਅਤੇ ਅਪਲੋਡ ਨਾਲ ਦੀ ਨਾਲ ਯੂਟਿਊਬ ਦੇ ਉੱਤੇ ਫ੍ਰੀ ਆਫ ਕੋਸਟ ਕਰ ਰਹੇ ਹਾਂ। ਸੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ 3 ਜਿਹੜਾ ਹੈ ਉਹ 5 ਦੇ ਓਪੋਜ਼ਿਟ ਆ ਜਾਏਗਾ। ਅਗਰ 6 ਔਰ 1 ਦਾ ਪੁੱਛਿਆ ਹੁੰਦਾ ਤਾਂ ਆਨਸਰ ਉੱਥੋਂ ਬਣ ਜਾਂਦਾ, ਬਟ ਹੁਣ ਆਪਣਾ ਆਨਸਰ ਇੱਥੋਂ ਬਣੇਗਾ ਅਤੇ 3 ਦੇ ਓਪੋਜ਼ਿਟ ਕੀ ਆ ਜਾਏਗਾ, 5 ਵਿਲ ਬੀ ਦਾ ਓਪੋਜ਼ਿਟ ਆਫ 3। ਤਾਂ ਆਪਣਾ ਆਨਸਰ ਬਣ ਜਾਏਗਾ 5 ਵਿਲ ਬੀ ਦਾ ਰਾਈਟ ਆਨਸਰ। ਹੁਣ ਆਪਾਂ ਆਪਸ਼ਨ ਦੇਖ ਲੈਂਦੇ ਹਾਂ, ਆਪਸ਼ਨਸ ਦੇ ਵਿੱਚ ਆਪਾਂ ਨੂੰ 5 ਜ਼ਰੂਰ ਮਿਲ ਜਾਏਗਾ। ਬਿਲਕੁਲ ਦੋਸਤੋ, ਆਪਸ਼ਨ ਨੰਬਰ ਸੀ ਵਿਲ ਬੀ ਦਾ ਰਾਈਟ ਆਨਸਰ ਫੋਰ ਦਿਸ ਕੁਐਸਚਨ ਨੰਬਰ 6। ਤਾਂ ਕੁਐਸਚਨ ਨੰਬਰ 6 ਦਾ ਆਨਸਰ ਬਣ ਜਾਏਗਾ ਆਪਸ਼ਨ ਨੰਬਰ ਸੀ। ਸੋ ਇੱਥੇ ਤੁਸੀਂ ਦੇਖ ਹੀ ਸਕਦੇ ਹੋ ਕਿ ਮੈਂ ਕੁਐਸਚਨ ਨੂੰ ਰੀਡ ਕਰਕੇ ਇੱਕ ਵਾਰੀ ਲਿਖ ਕੇ ਵੀ ਸਮਝਾ ਰਿਹਾ, ਤਾਂ ਵੀ ਮੈਂ ਤਕਰੀਬਨ 2 ਮਿੰਟ ਦੇ ਵਿੱਚ ਕੁਐਸਚਨ ਨੂੰ ਕਰ ਰਿਹਾ ਹਾਂ। ਸੋ ਤੁਸੀਂ ਵੀ ਕਰਦੇ ਰਹਿਣੇ ਇੱਦਾਂ ਕੁਐਸਚਨ। ਸੋ ਕੁਐਸਚਨ ਨੰਬਰ 7 ਦੀ ਗੱਲ ਕਰਦੇ ਹਾਂ, ਅਤੇ ਕੁਐਸਚਨ ਨੰਬਰ 7 ਹੈ, ਹਾਓ ਮੈਨੀ ਡੋਟਸ ਆਰ ਕੰਟੇਨਡ ਔਨ ਦਾ ਫੇਸਿਸ ਓਪੋਜ਼ਿਟ ਟੂ ਦੈਟ ਕੰਟੇਨਿੰਗ 4 ਡੋਟਸ। ਤਾਂ ਕਹਿ ਰਿਹਾ ਜਿਹੜਾ 4 ਡੋਟਸ ਵਾਲਾ ਫੇਸ ਹੈ ਇਸਦੇ ਓਪੋਜ਼ਿਟ ਕਿਹੜਾ ਫੇਸ ਹੋਏਗਾ ਇਸ ਸਾਈਡ। ਠੀਕ ਹੈ ਜੀ, ਇਹ ਚੀਜ਼ ਆਪਾਂ ਨੂੰ ਪੁੱਛੀ ਗਈ ਆ ਕੁਐਸਚਨ ਦੇ ਵਿੱਚ। ਸੋ ਚੈੱਕ ਕਰਦੇ ਹਾਂ ਕਿਵੇਂ ਕਰਾਂਗੇ ਇਸ ਨੂੰ। 4 ਡੋਟਸ ਕੋਮਨ ਕੀ ਹੈ ਜੀ, ਕੋਮਨ ਮੇਰੇ ਖਿਆਲ ਨਾਲ 1 ਹੀ ਹੈ, ਬਾਕੀ ਤਾਂ ਕੋਮਨ ਹੈ ਨਹੀਂ ਕੁਛ। ਸੋ 1 ਇਜ਼ ਕੋਮਨ ਹੇਅਰ, 1 ਇਜ਼ ਕੋਮਨ ਹੇਅਰ। ਸੋ 1 ਤੋਂ ਕੀ ਕਰਾਂਗੇ, 1 ਤੋਂ ਹੁਣ ਕਲੋਕਵਾਈਜ਼ ਮੂਵ ਕਰਾਂਗੇ। ਸੋ ਇੱਥੋਂ ਕਲੋਕਵਾਈਜ਼ ਮੂਵ ਕਰ ਲੈਂਦੇ ਹਾਂ, ਐਂਡ ਇੱਥੋਂ ਵੀ ਆਪਾਂ 1 ਤੋਂ ਕਲੋਕਵਾਈਜ਼ ਮੂਵ ਕਰ ਲਾਂਗੇ। ਠੀਕ ਹੈ, ਸੋ ਕਲੋਕਵਾਈਜ਼ ਮੂਵ ਕਰਾਂਗੇ ਤਾਂ ਲਿਖ ਲੈਂਦੇ ਹਾਂ ਇਹਨਾਂ ਨੂੰ, ਕਿਉਂਕਿ ਕਈ ਵਾਰੀ ਜਲਦਬਾਜ਼ੀ ਦੇ ਵਿੱਚ ਦਿੱਕਤ ਹੋ ਜਾਂਦੀ ਹੈ। ਸੋ 1, 2 ਐਂਡ 5 ਇਹ ਆਪਣੇ ਕੋਲ ਲੈਫਟ ਹੈਂਡ ਸਾਈਡ ਦਾ ਬਲੋਕ ਹੈ ਜਿਹੜਾ, ਉਸ 'ਤੇ ਆ ਗਏ ਨੰਬਰਸ। ਐਂਡ ਅਗਰ ਦੂਸਰੇ ਦੀ ਗੱਲ ਕੀਤੀ ਜਾਏ, ਦੂਸਰਾ ਆਪਣੇ ਕੋਲ ਆ ਗਿਆ ਹੈ 1, 5 ਅੱਛਾ 5 ਅਗਰ ਕੋਮਨ ਹੀ ਆ ਗਿਆ ਫਿਰ ਤਾਂ ਜ਼ਰੂਰਤ ਹੀ ਨਹੀਂ ਹੈ, 2 ਕੋਮਨ ਹੋ ਗਏ ਨਾ, 5 ਵੀ ਕੋਮਨ ਹੋ ਗਿਆ ਐਂਡ 1 ਵੀ ਕੋਮਨ ਹੋ ਗਿਆ, ਤਾਂ 1 ਵੀ ਕੋਮਨ ਹੈ ਐਂਡ 5 ਵੀ ਕੋਮਨ ਹੈ, ਫਿਰ ਤਾਂ ਆਪਣੀ ਕਹਾਣੀ ਇੱਥੇ ਹੀ ਖਤਮ ਹੋ ਜਾਂਦੀ ਹੈ ਕਿ ਆਪਣਾ ਜਿਹੜਾ 2 ਹੈ ਦੈਟ ਵਿਲ ਬੀ ਓਪੋਜ਼ਿਟ ਆਫ 4।
ਤਾਂ ਜਿਹੜਾ ਬਾਕੀ ਬਚਦਾ ਹੈ ਤੀਸਰਾ ਉਹੀ ਓਪੋਜ਼ਿਟ ਬਣ ਜਾਂਦਾ ਹੈ ਇੱਕ ਦੂਸਰੇ ਦਾ। ਸੋ ਤੀਸਰਾ ਜਿਹੜਾ ਹੈ ਇਸ ਦੇ ਵਿੱਚ ਸੈਕਿੰਡ ਹੈ ਅਤੇ ਤੀਸਰਾ ਇਸ ਦੇ ਵਿੱਚ ਫੋਰ ਹੈ। ਸੋ ਫੋਰ ਦੇ ਓਪੋਜ਼ਿਟ ਕੀ ਆ ਜਾਏਗਾ? ਸੋ ਫੋਰ ਦੇ ਓਪੋਜ਼ਿਟ ਆ ਜਾਏਗਾ ਟੂ। ਤਾਂ ਇੱਥੋਂ ਬਿਲਕੁਲ ਜਦੀ ਆਂਸਰ ਤੁਹਾਡਾ ਬਣ ਜਾਣਾ ਚਾਹੀਦਾ ਸੀਗਾ ਦੇਖ ਕੇ। ਕਈ ਵਾਰੀ ਇੱਦਾਂ ਹੁੰਦਾ ਹੈ ਕਿ ਡੋਟ ਵਗੈਰਾ ਦੇਖਣੇ ਥੋੜ੍ਹੇ ਮੁਸ਼ਕਿਲ ਲੱਗਦੇ ਨੇ, ਤਾਂ ਕਰਕੇ ਕਈ ਵਾਰੀ ਮਿਸ ਹੋ ਜਾਂਦਾ ਹੈ ਕਿ ਦੋ ਕੋਮਨ ਹੈ ਜਾਂ ਇੱਕ ਕੋਮਨ ਹੈ। ਸੋ ਫੋਰ ਆ ਜਾਏਗਾ। ਫੋਰ ਡੋਟਸ ਕਿੱਥੇ ਨੇ? ਫੋਰ ਡੋਟਸ ਦੇ ਓਪੋਜ਼ਿਟ ਆ ਜਾਣਗੇ ਦੋ ਡੋਟਸ, ਠੀਕ ਹੈ। ਸੋ ਟੂ ਵਿਲ ਬੀ ਦਾ ਰਾਈਟ ਆਂਸਰ ਫੋਰ ਦਿਸ ਕੁਸ਼ਚਨ ਨੰਬਰ ਸੈਵਨ। ਸੋ ਕੁਸ਼ਚਨ ਨੰਬਰ ਸੈਵਨ ਦਾ ਆਂਸਰ ਆ ਜਾਏਗਾ ਟੂ, ਬਿਲਕੁਲ। ਆਪਸ਼ਨ ਨੰਬਰ ਏ ਵਿਲ ਬੀ ਦਾ ਰਾਈਟ ਆਂਸਰ ਫੋਰ ਦਿਸ ਪਰਟੀਕੁਲਰ ਸੈਵਨ ਨੰਬਰ ਕੁਸ਼ਚਨ ਤੱਕ। ਸੈਵਨ ਨੰਬਰ ਕੁਸ਼ਚਨ ਦਾ ਆਂਸਰ ਬਣ ਜਾਏਗਾ ਆਪਸ਼ਨ ਨੰਬਰ ਏ, ਠੀਕ ਹੈ ਜੀ। ਕੁਸ਼ਚਨ ਨੰਬਰ ਏਟ ਦੇ ਵਿੱਚ ਚੱਲਦੇ ਹਾਂ। ਕੁਸ਼ਚਨ ਨੰਬਰ ਏਟ ਆਪਾਂ ਨੂੰ ਕੀ ਕਹਿ ਰਿਹਾ ਹੈ? ਕੁਸ਼ਚਨ ਨੰਬਰ ਏਟ ਕਹਿ ਰਿਹਾ ਹੈ ਬਿਲੋ ਆਰ ਦਾ ਥ੍ਰੀ ਡਿਫਰੈਂਟ ਪੋਜੀਸ਼ਨਸ। ਹੁਣ ਦੇਖੋ ਤਿੰਨ ਡਿਫਰੈਂਟ ਪੋਜੀਸ਼ਨਸ ਦੇ ਦਿੱਤੀਆਂ ਆਪਾਂ ਨੂੰ, ਠੀਕ ਹੈ। ਥੋੜ੍ਹਾ ਜ਼ੂਮ ਆਊਟ ਕਰਦੇ ਹਾਂ। ਤਿੰਨ ਡਿਫਰੈਂਟ ਪੋਜੀਸ਼ਨਸ ਦੇ ਦਿੱਤੀਆਂ ਕੁਸ਼ਚਨ ਨੰਬਰ ਏਟ ਦੇ ਵਿੱਚ। ਕਹਿ ਰਿਹਾ ਫਾਇੰਡ ਦਾ ਨੰਬਰ ਆਫ ਡੋਟਸ ਔਨ ਦਾ ਫੇਸ ਓਪੋਜ਼ਿਟ ਟੂ ਦਾ ਫੇਸ ਵਿਦ ਵਨ ਡੋਟ। ਕਹਿੰਦਾ ਜਿੱਥੇ ਇੱਕ ਡੋਟ ਹੈ, ਸੋਰੀ ਇੱਕ ਡੋਟ ਹੈ, ਉਸਦੇ ਓਪੋਜ਼ਿਟ ਕਿਹੜਾ ਆਏਗਾ? ਦੇਖੋ ਹੁਣ, ਦੇਖੋ ਇੱਥੋਂ ਹੁਣ ਤੁਸੀਂ ਕੋਈ ਵੀ ਫਿਗਰ ਲੈ ਸਕਦੇ ਸੀਗੇ। ਇਸਦੇ ਵਿੱਚ ਪੰਜ ਕੋਮਨ ਹੈ, ਇਸ ਦੇ ਵਿੱਚ ਦੋ ਕੋਮਨ ਹੈ, ਠੀਕ ਹੈ। ਸੋ ਇਸ ਦੇ ਵਿੱਚ ਵੀ ਪੰਜ ਕੋਮਨ ਹੈ ਅਤੇ ਇਸਦੇ ਵਿੱਚ ਵੀ ਦੋ ਕੋਮਨ ਹੈ। ਅਤੇ ਇਸ ਦੇ ਵਿੱਚ ਹੁਣ ਇਸ ਨੂੰ ਤਾਂ ਦੇਖਣ ਦੀ ਜ਼ਰੂਰਤ ਨਹੀਂ ਹੈ। ਦੇਖੋ ਕੋਈ ਵੀ ਦੋ ਲੈ ਸਕਦੇ ਹੋ ਜਿਸ ਦੇ ਵਿੱਚ ਤੁਹਾਨੂੰ ਦੋ ਸੇਮ ਮਿਲ ਜਾਣ। ਸੋ ਦੋਸਤੋ, ਐਗਜ਼ਾਮੀਨਰ ਕੀ ਕਰੇਗਾ? ਉਹ ਤੁਹਾਨੂੰ ਇੱਦਾਂ ਦਾ ਕੁਸ਼ਚਨ ਵੀ ਦੇ ਦੇਗਾ ਜਿਸ ਦੇ ਵਿੱਚ ਤੁਸੀਂ ਕੋਈ ਦੋ ਫਿਗਰਸ ਯੂਜ਼ ਕਰ ਸਕਦੇ ਹੋ। ਸੋ ਇੱਥੇ ਕੀ ਹੈ? ਟਾਈਮ ਬਚਾਉਣਾ ਹੈ। ਟਾਈਮ ਬਚਾਉਣ ਦੇ ਲਈ ਹੀ ਤੁਹਾਨੂੰ ਇਹ ਕੁਸ਼ਚਨ ਦਿੱਤਾ ਗਿਆ ਹੈ, ਆਈ ਥਿੰਕ, ਜਿੱਥੋਂ ਤੱਕ ਮੇਰਾ ਅੰਦਾਜ਼ਾ ਹੈ। ਫਿਰ ਵੀ ਚੈੱਕ ਕਰ ਲੈਂਦੇ ਹਾਂ। ਤਿੰਨ ਦੋ, ਸੋ ਇਸਦੇ ਵਿੱਚ ਤਿੰਨ ਦੋ ਕੋਮਨ ਹੋ ਗਿਆ, ਪੰਜ ਕੋਮਨ ਹੋ ਗਿਆ, ਇਸ ਦੇ ਵਿੱਚ ਵੀ ਦੋ ਕੋਮਨ ਹੋ ਗਿਆ, ਪੰਜ ਕੋਮਨ ਹੋ ਗਿਆ। ਸੋ ਦੇਖੋ ਵਨ ਡੋਟ ਦੇ ਓਪੋਜ਼ਿਟ ਕਿਹੜਾ ਆ ਗਿਆ? ਵਨ ਡੋਟ ਦੇ ਓਪੋਜ਼ਿਟ ਆ ਗਿਆ ਸਿਕਸ। ਅਤੇ ਜੇਕਰ ਕੋਈ ਇੱਥੋਂ ਟਾਈਮ, ਅਗਰ ਤੁਸੀਂ ਇਹ ਵਾਲਾ ਦੇਖ ਲਓਗੇ, ਇੱਥੋਂ ਵੀ ਦੇਖ ਸਕਦੇ ਹੋ ਥੋੜ੍ਹਾ ਬਹੁਤਾ। ਅਤੇ ਅਗਰ ਤੁਹਾਨੂੰ ਮੰਨ ਲਓ ਪੰਜ ਦੇ ਓਪੋਜ਼ਿਟ ਪੁੱਛ ਲੈਂਦਾ, ਤਾਂ ਪੰਜ ਦੇ ਓਪੋਜ਼ਿਟ ਵੀ ਇੱਥੋਂ ਦੇਖੋ ਕੋਮਨ ਇਹਦੇ ਵਿੱਚ ਵੀ ਕੀ ਆ ਰਿਹਾ? ਵਨ ਅਤੇ ਟੂ, ਠੀਕ ਹੈ। ਸੋ ਅਗਰ ਤੁਹਾਨੂੰ ਪੰਜ ਦੇ ਓਪੋਜ਼ਿਟ ਪੁੱਛ ਲੈਂਦਾ, ਤਾਂ ਵਨ ਅਤੇ ਟੂ ਇੱਥੋਂ ਤੁਸੀਂ ਯੂਜ਼ ਕਰਕੇ ਪੰਜ ਦੇ ਓਪੋਜ਼ਿਟ ਥ੍ਰੀ ਵੀ ਫਾਇੰਡ ਆਊਟ ਕਰ ਸਕਦੇ ਸੀਗੇ। ਸੋ ਡਿਪੈਂਡ ਕਰਦਾ ਕੁਸ਼ਚਨ ਦੇ ਵਿੱਚ ਪੁੱਛਿਆ ਕੀ ਗਿਆ। ਅਤੇ ਬੇਸਿਕਲੀ ਤੁਸੀਂ ਕੋਈ ਵੀ ਦੋ ਫਿਗਰਸ ਨੂੰ ਯੂਜ਼ ਕਰਕੇ ਕੁਸ਼ਚਨ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਨੀ ਹੈ। ਸੋ ਆਈ ਹੋਪ ਇਸ ਕੁਸ਼ਚਨ ਨੂੰ ਤੁਸੀਂ ਸਮਝ ਗਏ ਹੋਵੋਗੇ। ਸੋ ਪੁੱਛਿਆ ਗਿਆ ਹੈ ਫਾਇੰਡ ਦਾ ਨੰਬਰ ਆਫ ਡੋਟਸ ਵਿੱਚ ਇਸ ਫੇਸ ਓਪੋਜ਼ਿਟ ਟੂ ਦਾ ਵਨ ਡੋਟ। ਤਾਂ ਵਨ ਡੋਟ ਦੇ ਲਈ ਆਪਾਂ ਇਹ ਵਾਲੀ ਫਿਗਰ ਯੂਜ਼ ਕਰ ਲਈ ਹੈ, ਇਹ ਵਾਲੀ ਅਤੇ ਆਹ ਵਾਲੀਆਂ ਦੋ ਫਿਗਰਸ ਯੂਜ਼ ਕਰਕੇ ਕੁਸ਼ਚਨ ਨੂੰ ਸੋਲਵ ਕਰ ਲਿਆ। ਸੋ ਆਪਣੇ ਕੋਲ ਆਂਸਰ ਕੀ ਆਇਆ ਸੀ? ਥ੍ਰੀ ਐਂਡ ਟੂ, ਫਾਈਵ ਐਂਡ ਟੂ ਜਿਹੜਾ ਸੀ ਕੋਮਨ ਸੀਗਾ, ਫਾਈਵ ਐਂਡ ਟੂ ਇਸ ਦੇ ਵਿੱਚ ਵੀ ਕੋਮਨ ਸੀ। ਸੋ ਵਨ ਦੇ ਓਪੋਜ਼ਿਟ ਆਪਣੇ ਕੋਲ ਆ ਗਿਆ ਸੀਗਾ ਸਿਕਸ। ਸੋ ਸਿਕਸ ਵਿਲ ਬੀ ਦਾ ਓਪੋਜ਼ਿਟ ਟੂ ਵਨ। ਜਿੱਥੇ ਵਨ ਡੋਟ ਹੋਏਗਾ, ਵਨ ਡੋਟ ਦੇ ਓਪੋਜ਼ਿਟ ਕਿਹੜਾ ਹੋਏਗਾ? ਉਹ ਫੇਸ ਹੋਏਗਾ ਜਿਸ ਦੇ ਵਿੱਚ ਸਿਕਸ ਡੋਟਸ ਹੋਣਗੇ। ਸੋ ਸਿਕਸ ਵਿਲ ਬੀ ਦਾ ਰਾਈਟ ਆਂਸਰ ਫੋਰ ਦਿਸ ਪਰਟੀਕੁਲਰ ਕੁਸ਼ਚਨ। ਤਾਂ ਆਪਸ਼ਨ ਨੰਬਰ ਡੀ ਜੋ ਹੈ, ਦੈਟ ਵਿਲ ਬੀ ਦਾ ਰਾਈਟ ਆਂਸਰ ਫੋਰ ਕੁਸ਼ਚਨ ਨੰਬਰ ਏਟ। ਤਾਂ ਕੁਸ਼ਚਨ ਨੰਬਰ ਏਟ ਜਿਹੜਾ ਹੈ ਉਹ ਉਸਦੇ ਲਈ ਤੁਹਾਡਾ ਰਾਈਟ ਆਂਸਰ ਬਣ ਜਾਏਗਾ ਆਪਸ਼ਨ ਨੰਬਰ ਡੀ। ਸੋ ਇਸ ਤਰੀਕੇ ਨਾਲ ਤੁਸੀਂ ਕੁਸ਼ਚਨਸ ਨੂੰ ਕੀ ਕਰਨਾ ਹੈ? ਅਟੈਂਪਟ ਕਰਨ ਦੀ ਕੋਸ਼ਿਸ਼ ਕਰਨੀ ਹੈ। ਸੋ ਕੁਸ਼ਚਨ ਨੰਬਰ ਅੱਠ ਆਪਾਂ ਕਰ ਚੁੱਕੇ ਹਾਂ। ਸੋ ਅਗਲੇ ਕੁਸ਼ਚਨ ਦੀ ਗੱਲ ਕਰਦੇ ਹਾਂ। ਅਤੇ ਕਹਿ ਰਿਹਾ ਹੈ ਹੁਣ ਦੇਖੋ, ਬਿਲਕੁਲ ਇੱਥੇ ਕੁਸ਼ਚਨ ਹੁਣ ਤੁਹਾਡੇ 'ਤੇ ਡਿਪੈਂਡ ਹੈ ਤੁਸੀਂ ਕਿਸ ਤਰੀਕੇ ਨਾਲ ਇਸ ਕੁਸ਼ਚਨ ਨੂੰ ਕਰਦੇ ਹੋ, ਠੀਕ ਹੈ। ਸੋ ਥੋੜ੍ਹਾ ਜਿਹਾ ਜ਼ੂਮ ਕਰ ਲੈਂਦੇ ਹਾਂ ਤਾਂ ਕਿ ਕੁਸ਼ਚਨ ਜ਼ਿਆਦਾ ਵਧੀਆ ਤਰੀਕੇ ਨਾਲ ਵਿਜ਼ੀਬਲ ਹੋ ਜਾਏ। ਸੋ ਕੁਸ਼ਚਨ ਨੰਬਰ ਨਾਈਨ ਤੁਸੀਂ ਬਿਲਕੁਲ ਦੇਖ ਸਕਦੇ ਹੋ। ਕਹਿ ਰਿਹਾ ਆ ਡਾਈਸ ਇਜ਼ ਥਰੋਨ ਫੋਰ ਟਾਈਮਸ ਐਂਡ ਇਟਸ ਫੋਰ ਡਿਫਰੈਂਟ ਪੋਜੀਸ਼ਨਸ ਆਰ ਸ਼ੋਨ। ਤਾਂ ਇੱਕ ਡਾਈਸ ਨੂੰ ਚਾਰ ਵਾਰੀ ਕਹਿੰਦਾ ਟੋਸ ਕੀਤਾ ਗਿਆ, ਥਰੋ ਕੀਤਾ ਗਿਆ। ਅਤੇ ਥਰੋ ਕਰਨ ਤੋਂ ਬਾਅਦ ਕੀ ਆ, ਉਸਦੇ ਵਿੱਚ ਡਿਫਰੈਂਟ ਪੋਜੀਸ਼ਨਸ ਜਿਹੜੀਆਂ ਨੇ ਉਹ ਕਿਵੇਂ ਆਈਆਂ, ਉਹ ਆਪਾਂ ਨੂੰ ਸਕਰੀਨ ਦੇ ਉੱਤੇ ਜੋ ਹਨ ਉਹ ਡਿਸਪਲੇ ਹੋ ਰਹੀਆਂ ਨੇ। ਅਤੇ ਪੁੱਛਿਆ ਕੀ ਗਿਆ ਹੈ, ਕਹਿ ਰਿਹਾ ਫਾਇੰਡ ਦਾ ਨੰਬਰ ਔਨ ਦਾ ਫੇਸ ਓਪੋਜ਼ਿਟ ਟੂ ਦਾ ਫੇਸ ਸ਼ੋਇੰਗ ਟੂ। ਸੋ ਦੋ ਦੇ ਓਪੋਜ਼ਿਟ ਆਪਾਂ ਨੂੰ ਪੁੱਛਿਆ ਗਿਆ ਹੈ। ਦੇਖੋ ਇਸਦੇ ਵਿੱਚ ਇੱਕ ਅਤੇ ਤਿੰਨ ਕੋਮਨ ਹੈ, ਕਿਤੇ ਹੋਰ ਇੱਕ ਅਤੇ ਤਿੰਨ ਕੋਮਨ ਦਿਖ ਰਿਹਾ ਹੋਏ? ਦੇਖੋ ਇੱਕ ਅਤੇ ਤਿੰਨ ਤਾਂ ਹੋਰ ਕਿਤੇ ਕੋਮਨ ਨਹੀਂ ਹੈ। ਗੱਲ ਕਰਦੇ ਹਾਂ ਕਿਸੇ ਹੋਰ ਦੀ, ਛੇ ਤੋਂ ਚਾਰ ਇੱਥੇ ਕੋਮਨ ਹੈ। ਦੇਖੋ ਚਾਰ ਦੋ ਇੱਥੇ ਵੀ ਕੋਮਨ ਹੈ, ਠੀਕ ਹੈ। ਚਾਰ ਦੋ ਇੱਥੇ ਕੋਮਨ ਹੈ ਅਤੇ ਚਾਰ ਅਤੇ ਦੋ ਇੱਥੇ ਵੀ ਕੋਮਨ ਹੈ। ਦੈਟ ਮੀਨਸ ਆਪਣੇ ਕੋਲ ਇੱਕ ਰਿਜ਼ਲਟ ਤਾਂ ਆ ਗਿਆ ਕਿ ਛੇ ਓਪੋਜ਼ਿਟ ਹੈਗਾ ਹੈ ਥ੍ਰੀ ਦੇ। ਇੱਕ ਰਿਜ਼ਲਟ ਆਪਣੇ ਕੋਲ ਇਹ ਆ ਗਿਆ ਕਿ ਛੇ ਓਪੋਜ਼ਿਟ ਹੈ ਥ੍ਰੀ ਦੇ, ਬਟ ਇੱਥੋਂ ਆਪਾਂ ਨੂੰ ਆਂਸਰ ਨਹੀਂ ਮਿਲ ਪਾਇਆ। ਅੱਗੇ ਚੱਲਦੇ ਹਾਂ। ਦੇਖੋ ਹੁਣ ਇਸ ਤੋਂ ਬਿਨਾਂ ਇੱਕ ਆਪਸ਼ਨ ਇਹ ਹੈ ਆਪਣੇ ਕੋਲ ਕਿ ਇੱਥੇ ਤਿੰਨ ਅਤੇ ਚਾਰ ਕੋਮਨ ਹੈ। ਦੇਖੋ ਤਿੰਨ ਅਤੇ ਚਾਰ, ਅਤੇ ਇੱਥੇ ਵੀ ਆਪਣੇ ਕੋਲ ਤਿੰਨ ਅਤੇ ਚਾਰ ਕੋਮਨ ਹੈ। ਦੈਟ ਮੀਨਸ ਦੋ ਦੇ ਓਪੋਜ਼ਿਟ ਕੌਣ ਹੋ ਗਿਆ? ਦੋ ਦੇ ਓਪੋਜ਼ਿਟ ਆਪਣੇ ਕੋਲ ਇਸ ਦੇ ਵਿੱਚ ਕੀ ਹੋ ਗਿਆ? ਦੋ ਦੇ ਓਪੋਜ਼ਿਟ ਆਪਣੇ ਕੋਲ ਫਾਈਵ ਹੋ ਗਿਆ। ਸੋ ਸੈਕਿੰਡ ਐਂਡ ਥਰਡ ਫਿਗਰ ਨੂੰ ਆਪਾਂ ਯੂਜ਼ ਕਰਕੇ, ਸੈਕਿੰਡ ਐਂਡ ਥਰਡ ਦੇ ਵਿੱਚ ਜਿਹੜੇ ਦੋ ਨੰਬਰਸ ਕੋਮਨ ਨੇ, ਉਸ ਤੋਂ ਬਿਨਾਂ ਆਪਾਂ ਫਾਈਂਡ ਕਰ ਸਕਦੇ ਹਾਂ ਕਿ ਦੋ ਦੇ ਓਪੋਜ਼ਿਟ
ਕਿਹੜਾ ਨੰਬਰ ਹੋਏਗਾ, ਸੋ ਹੇਅਰ ਟੂ ਵਿਲ ਫਾਈਵ ਵਿਲ ਬੀ ਦਾ ਓਪੋਜ਼ਿਟ ਆਫ ਟੂ। ਤਾਂ ਇਸ ਤਰੀਕੇ ਨਾਲ ਆਪਾਂ ਨੇ ਕੁਸ਼ਚਨ ਨੂੰ ਕਰਨਾ ਹੁੰਦਾ, ਜਦੋਂ ਵੀ ਇਸ ਤਰੀਕੇ ਨਾਲ ਚਾਰ ਜਾਂ ਤਿੰਨ ਜਾਂ ਚਾਰ ਫਿਗਰਸ ਦੇ ਦਿੰਦਾ ਹੈ, ਉਹਨਾਂ ਦੇ ਵਿੱਚੋਂ ਜਿਹੜੀਆਂ ਵੀ ਦੋ ਤੁਹਾਨੂੰ ਸੂਟੇਬਲ ਲੱਗਦੀਆਂ ਨੇ, ਜਿਨ੍ਹਾਂ ਨਾਲ ਤੁਹਾਨੂੰ ਆਂਸਰ ਈਜ਼ੀਲੀ ਮਿਲ ਸਕਦਾ ਹੈ, ਸੋ ਉਹ ਵਾਲੀਆਂ ਦੋ ਤੁਸੀਂ ਕੋਈ ਵੀ ਯੂਜ਼ ਜਿਹੜੀਆਂ ਹਨ ਸਟੂਡੈਂਟਸ ਉਹ ਕਰ ਲੈਣੀਆਂ ਨੇ। ਜਿੱਦਾਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਮੈਂ ਕਿਹੜੀਆਂ ਯੂਜ਼ ਕੀਤੀਆਂ, ਪਹਿਲਾਂ ਮੈਂ ਫਸਟ ਐਂਡ ਥਰਡ ਦੇ ਵਿੱਚੋਂ ਮੈਨੂੰ ਬਟ ਇਹ ਨਹੀਂ ਪਤਾ ਲੱਗ ਪਾਇਆ ਕਿ ਦੋ ਦੇ ਓਪੋਜ਼ਿਟ ਕਿਹੜੀ ਫਿਗਰ ਹੋਏਗੀ, ਸੋ ਇਸ ਕਰਕੇ ਮੈਂ ਥੋੜ੍ਹਾ ਚੇਂਜ ਕੀਤਾ, ਮੈਂ ਫਿਰ ਸੈਕਿੰਡ ਐਂਡ ਥਰਡ ਯੂਜ਼ ਕੀਤੀ। ਸੈਕਿੰਡ ਐਂਡ ਥਰਡ ਦਾ ਦੁਬਾਰਾ ਦੇਖ ਲਓ ਕਿਵੇਂ ਕਰਨਾ ਸੀਗਾ, ਇਸ ਦੇ ਵਿੱਚ ਵੀ ਫੋਰ ਕਾਮਨ ਹੈ, ਇਸ ਦੇ ਵਿੱਚ ਵੀ ਫੋਰ ਕਾਮਨ ਹੈ, ਅਤੇ ਇਸ ਤੋਂ ਬਿਨਾਂ ਇਸ ਦੇ ਵਿੱਚ ਥ੍ਰੀ ਕਾਮਨ ਹੈ, ਤਾਂ ਇਸ ਦੇ ਵਿੱਚ ਵੀ ਸਟੂਡੈਂਟਸ ਥ੍ਰੀ ਜਿਹੜਾ ਹੈ ਕਾਮਨ ਹੈ। ਜਿਹੜਾ ਜਦੋਂ ਦੋ ਨੰਬਰਸ ਕਾਮਨ ਆ ਜਾਂਦੇ ਨੇ ਤਾਂ ਜਿਹੜਾ ਬਾਕੀ ਬਚਦਾ ਹੈ, ਜਿੱਦਾਂ ਇੱਥੇ ਫਾਈਵ ਬਚਿਆ ਅਤੇ ਇੱਥੇ ਟੂ ਬਚਿਆ, ਸੋ ਦੀਸ ਟੂ ਵਿਲ ਬੀ ਓਪੋਜ਼ਿਟ ਟੂ ਈਚ ਅਦਰ, ਇਹ ਦੋਨੇ ਇੱਕ ਦੂਜੇ ਦੇ ਓਪੋਜ਼ਿਟ ਹੋਣਗੇ। ਸੋ ਆਪਣੇ ਕੋਲ ਕੀ ਆ ਜਾਏਗਾ, ਦੋ ਦਾ ਓਪੋਜ਼ਿਟ ਕਿਹੜਾ ਆ ਜਾਏਗਾ, ਫਾਈਵ ਵਿਲ ਬੀ ਦਾ ਓਪੋਜ਼ਿਟ ਆਫ ਟੂ। ਸੋ ਇਸ ਤਰੀਕੇ ਨਾਲ ਤੁਸੀਂ ਇਸ ਕੁਸ਼ਚਨ ਨੂੰ ਅਟੈਂਪਟ ਕਰਨਾ ਹੁੰਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ 10 ਕੁਸ਼ਚਨਸ ਕਰਾਂਗੇ, ਕੁਛ ਟਾਈਮ ਬਾਅਦ ਆਪਾਂ ਦੁਪਹਿਰ ਤੋਂ ਬਾਅਦ ਇੱਕ ਜਾਂ 12 ਵਜੇ ਦੇ ਆਸ ਪਾਸ ਇੱਕ ਦੁਬਾਰਾ ਵੀਡੀਓ ਅਪਲੋਡ ਕਰਾਂਗੇ, ਉਸ ਦੇ ਵਿੱਚ ਵੀ ਕਿਊਬ ਦੇ ਰਿਲੇਟਡ ਹੀ ਜਾਂ ਡਾਈਸ ਦੇ ਰਿਲੇਟਡ ਹੀ ਕੁਸ਼ਚਨਸ ਕਰਾਂਗੇ। ਸੋ ਅੱਜ ਆਪਾਂ ਡਾਈਸ ਦੇ ਨਾਲ ਨਾਲ ਇੱਕ ਹੋਰ ਟੋਪਿਕ ਵੀ ਕਵਰ ਕਰ ਦੇਣਾ ਹੈ ਕੋਆਪਰੇਟਿਵ ਬੈਂਕ ਦਾ, ਜਿਹੜਾ ਆਪਾਂ ਅੱਜ ਤੱਕ ਨਾ ਕੀਤਾ ਹੋਏ, ਠੀਕ ਹੈ। ਨੋਨ ਵਰਬਲ ਦੇ ਵਿੱਚ ਕੁਸ਼ਚਨਸ ਆ ਜਾਂਦੇ ਨੇ, ਇਹ ਨੋਨ ਵਰਬਲ ਵੀ ਕਹਿ ਸਕਦੇ ਹਾਂ, ਅਤੇ ਠੀਕ ਹੈ ਜੀ। ਅਗਲਾ ਕੁਸ਼ਚਨ ਦੇਖਦੇ ਹਾਂ, ਕਹਿ ਰਿਹਾ ਇਹ, ਕਹਿੰਦਾ ਇਫ ਦਾ ਸਮ ਆਫ ਨੰਬਰਸ ਔਨ ਦਾ ਓਪੋਜ਼ਿਟ ਫੇਸਿਸ ਆਫ ਆ ਕਿਊਬੀਕਲ ਬਲੋਕ ਇਜ਼ ਆਲਵੇਜ਼ 7, ਫਾਇੰਡ ਦਾ ਫਿਗਰ ਵਿਚ ਇਜ਼ ਕਰੈਕਟ। ਸੋ ਦੋਸਤੋ, ਇੱਕ ਇਹ ਵੀ ਕੁਸ਼ਚਨ ਬੜਾ ਅੱਛਾ ਪੁੱਛਿਆ ਜਾਂਦਾ ਹੈ ਕਿ ਦੇਖੋ, ਬਹੁਤ ਹੀ ਵਧੀਆ ਕੁਸ਼ਚਨ ਪੁੱਛਿਆ ਜਾਂਦਾ ਹੈ ਕਿ ਜਿਹੜਾ ਕਿਊਬੀਕਲ ਕਿਊਬ ਹੁੰਦਾ ਹੈ ਉਸਦੇ ਵਿੱਚ ਕੀ ਹੈ, ਜਿਹੜਾ ਇੱਕ ਹੁੰਦਾ ਹੈ ਆਪਣਾ ਨੋਰਮਲ ਕਿਊਬ, ਇੱਕ ਹੁੰਦਾ ਹੈ ਆਈ ਥਿੰਕ ਇੱਕ ਮਤਲਬ ਕਾਮਨ ਕਿਊਬ ਹੁੰਦਾ ਹੈ, ਜਿਸਦੇ ਵਿੱਚ ਕੀ ਹੁੰਦਾ ਹੈ ਓਪੋਜ਼ਿਟ ਫੇਸਿਸ ਦਾ ਸਮ ਕੀ ਹੁੰਦਾ ਹੈ, 7 ਹੁੰਦਾ ਹੈ, ਠੀਕ ਹੈ। ਸੋ ਉਸਦੇ ਬਾਰੇ ਗੱਲ ਕਰਾਂਗੇ, ਉਸਦਾ ਮੈਨੂੰ ਨਾਮ ਐਗਜੈਕਟਲੀ ਹੁਣ ਯਾਦ ਨਹੀਂ ਆ ਰਿਹਾ, ਦੈਟ ਇਜ਼ ਕਾਲਡ ਆਈ ਥਿੰਕ ਨੋਰਮਲ ਕਿਊਬ ਹੁੰਦਾ ਹੈ, ਠੀਕ ਹੈ। ਸੋ ਇਸਦੇ ਵਿੱਚ ਕੀ ਹੋਏਗਾ, ਦੇਖੋ 6 ਦੇ ਓਪੋਜ਼ਿਟ 1 ਆਉਣਾ ਚਾਹੀਦਾ ਸੀਗਾ, ਤਾਂ ਸਮ 7 ਬਣਨਾ ਸੀ, ਬਟ 1 ਕਿੱਥੇ ਆ ਗਿਆ, 1 ਸਾਈਡ 'ਤੇ ਆ ਗਿਆ, ਸੋ ਐਡਜੇਸੈਂਟ ਆ ਗਿਆ, ਇਹ ਵੀ ਗਲਤ ਹੋ ਜਾਏਗਾ ਪਹਿਲਾਂ, ਠੀਕ ਹੈ। 2 ਦੇ ਓਪੋਜ਼ਿਟ 5 ਤਾਂ ਆ ਸਕਦਾ ਹੈ, ਬਟ 1 ਦੇ ਓਪੋਜ਼ਿਟ 6 ਚਾਹੀਦਾ ਸੀਗਾ, ਸੋ 6 ਐਂਡ 1 ਜਿਹੜੇ ਹਨ ਐਡਜੇਸੈਂਟ ਆ ਗਏ। ਹੁਣ ਦੇਖੋ ਇੱਥੇ 6 ਦੇ ਓਪੋਜ਼ਿਟ ਤਾਂ 1 ਆ ਜਾਏਗਾ, ਨੋ ਪ੍ਰੋਬਲਮ ਇਜ਼ ਦੇਅਰ, ਬਟ 4 ਦੇ ਓਪੋਜ਼ਿਟ 3 ਆਉਣਾ ਚਾਹੀਦਾ ਸੀ, ਤਾਂ ਸਮ 7 ਹੋਣਾ ਸੀ, ਬਟ ਇੱਥੇ 4 ਅਤੇ 3 ਕੀ ਆ ਗਏ, 4 ਅਤੇ 3 ਐਡਜੇਸੈਂਟ ਆ ਗਏ, ਐਡਜੇਸੈਂਟ ਦਾ ਮਤਲਬ ਇੱਕ ਦੂਜੇ ਦੇ ਨਾਲ ਆ ਗਏ, ਹੈ ਨਾ, ਐਡਜੇਸੈਂਟ, ਸੋ ਇਹ ਵੀ ਗਲਤ ਹੋ ਗਿਆ। ਅਗਲੇ 'ਤੇ ਚੱਲਦੇ ਹਾਂ, ਸੋ ਇੱਥੇ 3 ਦੇ ਓਪੋਜ਼ਿਟ 4 ਆ ਸਕਦਾ ਹੈ, ਬਿਲਕੁਲ, 4 ਅਤੇ 3 7, 5 ਦੇ ਓਪੋਜ਼ਿਟ 2 ਆ ਸਕਦਾ ਹੈ, ਬਿਲਕੁਲ, ਬਟ ਇੱਥੇ ਕੀ ਹੈ, 1 ਦੇ ਓਪੋਜ਼ਿਟ 6 ਆ ਸਕਦਾ ਹੈ ਨਾ, ਸੋ ਇਹ ਆਪਸ਼ਨ ਬਿਲਕੁਲ ਸਹੀ ਬਣ ਜਾਏਗਾ, 1 ਦੇ ਓਪੋਜ਼ਿਟ 6 ਆ ਗਿਆ, 3 ਦੇ ਨੀਚੇ 4 ਆ ਗਿਆ ਜੀ, ਅਤੇ 5 ਦੀ ਸਾਈਡ 2 ਆ ਗਿਆ। ਸੋ ਇਹ ਜਿਹੜਾ ਕਿਊਬ ਹੈ, ਦਿਸ ਇਜ਼ ਦਾ ਕਿਊਬ ਵਿੱਚ ਹੈਜ਼ ਓਪੋਜ਼ ਸਮ ਆਫ ਓਪੋਜ਼ਿਟ ਫੇਸਿਸ ਇਜ਼ ਆਲਵੇਜ਼ 7। ਅਗਰ ਇਸ ਦੀ ਗੱਲ ਕਰੀਏ 4th ਦੀ, ਤਾਂ 5 ਦੇ ਓਪੋਜ਼ਿਟ 2 ਆਉਣਾ ਚਾਹੀਦਾ ਸੀਗਾ, ਬਟ 5 ਦੇ ਓਪੋਜ਼ਿਟ 2 ਨਾ ਆ ਕੇ 5 ਦੇ ਐਡਜੇਸੈਂਟ ਸਾਈਡ 'ਤੇ ਆ ਗਿਆ। ਸੋ ਇਸ ਕਰਕੇ ਇਹ ਵਾਲਾ ਜਿਹੜਾ ਹੈ, ਇੱਥੇ ਦੇਖੋ 2 ਆ, ਬਿਲਕੁਲ 5 ਦੇ ਸਾਈਡ 'ਤੇ ਆ ਗਿਆ, ਬਟ ਇਹ 5 ਦੇ ਓਪੋਜ਼ਿਟ ਹੋਣਾ ਚਾਹੀਦਾ ਸੀ, ਆਪਸ਼ਨ ਨੰਬਰ ਡੀ ਜਿਹੜਾ ਹੈ ਦੈਟ ਵਿਲ ਬੀ ਆਲਸੋ ਰੋਂਗ ਆਨਸਰ। ਤੋ ਅਗਲਾ ਟੋਪਿਕ ਆਪਾਂ ਕਰਾਂਗੇ ਬੋਕਸ ਔਰ ਡਾਈਸ ਕੰਸਟਰਕਸ਼ਨ। ਸੋ ਕੰਸਟਰਕਸ਼ਨ ਦੇ ਵਿੱਚ ਇੱਕ ਵਾਰੀ ਆਪਾਂ ਹਿੰਟ ਦੇਖ ਲੈਂਦੇ ਹਾਂ, ਸੋ ਇਸ 10ਵੇਂ ਕੁਸ਼ਚਨ ਦਾ ਆਨਸਰ ਬਣ ਜਾਏਗਾ ਆਪਸ਼ਨ ਨੰਬਰ ਸੀ। ਸੀ ਜਿਹੜਾ ਹੈ ਉਹ ਕਿਊਬ ਬਣੇਗਾ, ਜਿਸਦੇ ਓਪੋਜ਼ਿਟ ਸਾਈਡਸ ਦਾ ਫੇਸ ਕੀ ਬਣੇਗਾ, ਸਮ ਕੀ ਬਣੇਗਾ, ਦੈਟ ਵਿਲ ਬੀ 7। ਸੋ ਇਸ ਵੀਡੀਓ ਦੇ ਵਿੱਚ ਆਪਾਂ 10 ਕੁਸ਼ਚਨਸ ਕੀਤੇ ਨੇ, ਜੇਕਰ ਵੀਡੀਓ ਚੰਗੀ ਲੱਗੀ ਹੋਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਬਾਕੀ ਅਗਲੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਹੁਣ ਡਾਈਸ ਦੇ ਪੈਟਰਨ, ਤੁਸੀਂ ਇੱਕ ਵਾਰੀ ਦੇਖ ਲਓ ਜ਼ਰੂਰ, ਠੀਕ ਹੈ, ਡਾਈਸ ਦੇ ਪੈਟਰਨ ਦੇਖ ਲਓ, ਪੈਟਰਨ 1, ਪੈਟਰਨ 2, ਇਹ ਤੁਸੀਂ ਦੇਖ ਕੇ ਸਮਝ ਸਕਦੇ ਹੋ, ਜਦੋਂ ਆਪਾਂ ਡਾਈਸ ਨੂੰ ਖੋਲ੍ਹਦੇ ਹਾਂ ਤਾਂ ਡਾਈਸ ਇੱਦਾਂ ਬਣ ਜਾਂਦਾ ਹੈ, ਠੀਕ ਹੈ। ਸੋ ਪੈਟਰਨ 3 ਦੇ ਵਿੱਚ ਦੇਖ ਸਕਦੇ ਹੋ, ਪੈਟਰਨ 3, ਪੈਟਰਨ 1, 2 ਤਾਂ ਈਜ਼ੀਲੀ ਨੇ, ਪੈਟਰਨ 3 ਦੇ ਵਿੱਚ ਕੀ ਆਏਗਾ, 1 ਆ ਜਾਏਗਾ 3 ਦੇ ਓਪੋਜ਼ਿਟ, 2 ਆ ਜਾਏਗਾ 4 ਦੇ ਓਪੋਜ਼ਿਟ, ਨਹੀਂ ਇੱਕ ਮਿੰਟ ਵੇਟ ਕਰੋ, 1 ਆ ਜਾਏਗਾ 3 ਦੇ ਓਪੋਜ਼ਿਟ, ਬਿਲਕੁਲ, 2 ਆ ਜਾਏਗਾ 5 ਦੇ ਓਪੋਜ਼ਿਟ, ਸੋਰੀ 2 ਆਏਗਾ ਜੀ 5 ਦੇ ਓਪੋਜ਼ਿਟ, ਅਤੇ 4 ਆਏਗਾ 6 ਦੇ ਓਪੋਜ਼ਿਟ। ਸੋ ਇਹ ਸਾਰੇ ਪੈਟਰਨ ਜਿਹੜੇ ਨੇ ਤੁਸੀਂ ਇੱਕ ਵਾਰੀ ਰੀਡ ਕਰ ਲੈਣੇ ਨੇ, ਮੈਂ ਐਕਸਪਲੇਨ ਨਹੀਂ ਕਰ ਰਿਹਾ, ਕੁਸ਼ਚਨਸ ਮੈਂ ਜ਼ਰੂਰ ਕਰਾਂਗਾ ਇਸ ਦੇ ਐਕਸਪਲੇਨ। ਸੋ ਪੈਟਰਨ 1 ਤੁਸੀਂ ਦੇਖ ਲਓ,
देखो ये जो चार होंगे है ना, ये चार कित भी दिता हो सकता है, चार उपर भी हो सकता है, चार कित भी हो सकता, इतने भी हो सकता, चार इतने भी हो सकता, जिदा कि इस पैटर्न के दते हुए ने। सो ये सारे पैटर्न ने क्यूब न जो ओपन कर देने आप, ठीक है जी। सो जो डाइस ओपन कर देंगे या क्यूब न ओपन कर देंगे तो उस तरीके इसके पैटर्न बन सकते हैं। सो पैटर्न वन तुम देख चुके हो, पैटर्न टू तुम देख लेना है, तो पढ़ लेना है जिदा बिल्कुल मैं दस रहा है। जिथा इतने वन के ओपोजिट आ जाएगा फाइव, सो यह चीज़ लिखी होएगी कितने, देखो वन लाइज ओपोजिट ऑफ फाइव, ठीक है जी। सो इस तरीके बाकी सारिया चीज़ा भी हो सकदियाँ ने। फाइव देखो इतने ओपोजिट आएगा हमेशा टू दे, ठीक है। ये फाइव तो टू एक दूसरे के बराबर भी हो सकते हैं, अगे पिछे भी हो सकते हैं। सो अलग अलग पैटर्नस ने, थर्ड पैटर्न तुम देख लेना है, तो पैटर्न होर भी बथेरे बन जाते हैं। फोर्थ पैटर्न देख सकते हो, तो पैटर्न जोड़ा है फाइव भी देख सकते हो। सो इन सारे पैटर्नस के बारे जो क्वेश्चन ने हूँ अपने को आएंगे, आई थिंक क्वेश्चन नंबर देखो बिल्कुल इतने क्वेश्चन आ जाएंगे। सो इन क्वेश्चन के बारे आप गल करांगे, आई थिंक इस तो पहला भी शायद ये क्वेश्चन किए हो, बट एक बार आप दोबारा रीकैप करांगे इन क्वेश्चन जल्दी ही। तो चलो इस वीडियो में फिलहाल इतने पॉज करते हैं, तो जेकर वीडियो इतों कॉन्टीन्यू रही तो आप इतों ही क्वेश्चन शुरू करांगे, ठीक है जी। हुण तुसीं 5-10 मिनट की ब्रेक ले। हाँ जी दोस्तों, हुण आपां गल करांगे नैक्सट क्वेश्चन की। तो थोड़ी स्क्रीन के उत्ते बिल्कुल क्वेश्चन डिस्प्ले हो रहे हैं, सो उस तरीके जिदा आप पहला कॉन्टीन्यू कर रहे थे उस तरीके कॉन्टीन्यू करते हैं। सो थोड़ा जहा जूम आउट करना पड़ेगा ताकि अपन क्वेश्चन प्रॉपरली दिखते रहन। सो क्वेश्चन नंबर वन तो स्टार्ट करते हैं, कहिंदा अमंग द फोर ऑल्टरनेटिव विच वन कैन नॉट बी द सिमिलर बॉक्स एज इन द गिवन क्वेश्चन फिगर। सो क्वेश्चन फिगर के जिहड़ा गिवन है अपना बॉक्स, उस दे नाल केड़ा सिमिलर इन चारां दे विचों नहीं है, ये अपना फाइंड आउट करना है। तो ओबियसली काफ़ी इंपोर्टेंट क्वेश्चन हो जाते हैं इदा के भी। सो सारे ही क्वेश्चन जोड़े ने इंपोर्टेंट ने, तो हमें आप देख के आ रहे हैं कंस्ट्रक्शन ऑफ द क्यूब। सो कंस्ट्रक्शन ऑफ द क्यूब के क्वेश्चन पूछा गया है। हूँ इतने देखने वाली चीज़ है कि फेस किसते ओपोजिट होएगा। इस ब्लैक वाले के ओपोजिट डॉट होएगा, ठीक है, ब्लैक के ओपोजिट डॉट, वाइट के ओपोजिट वाइट, ठीक है जी, वाइट के ओपोजिट वाइट, एंड जिहड़ा वाइट के ओपोजिट एक ब्लैक भी आएगा। सो समझ लो ध्यान दे नाल, इत्थे जदों आपां इसनूं कंस्ट्रक्शन करदे आ इहदी तां ध्यान दे नाल समझना। मैं दोबारा रीप्रजेंट कर दिंदा एक बारी, इस ब्लैक के ओपोजिट आएगा यह डॉट, ठीक है जी। दैन अपना आएगा वाइट के ओपोजिट आएगा वाइट, ठीक है जी, वाइट के ओपोजिट वाइट आ जाएगा। एंड जिहड़ा यह अपना इत्थे ब्लैक वाइट शो हो रहा इस दे ओपोजिट यह ब्लैक आएगा। सो आई थिंक डायग्राम तो आप समझ चुके हैं। हुण देखते हैं, देखो वाइट के ओपोजिट वाइट, ठीक है जी, वाइट के ओपोजिट वाइट, बिल्कुल इत्थे वाइट के ओपोजिट वाइट मिल सकता आपां नूं। तीन वाइट ने ना, दूजे एक वाइट के ओपोजिट ब्लैक भी हो गया, ठीक है, ब्लैक नीचे हो गया तो ब्लैक के ओपोजिट डॉट हो गया। बिल्कुल पहले वाला डायग्राम तो बन सकता है। देखो पहले वाले डायग्राम के की है, ध्यान देना समझो, डॉट के ओपोजिट ब्लैक हो गया, नीचे वाली साइड ब्लैक हो गई, बिल्कुल वाइट के ओपोजिट इधर भी वाइट हो गया, तो एक वाइट के ओपोजिट पिछली साइड ब्लैक हो गया। तो बिल्कुल ये वाला डायग्राम तो बिल्कुल बन सकता है जिहड़ा फस्ट इस टाइम शो हो रहा है। दूसरे की गल करते हैं, दूसरा डायग्राम की है, देखो ब्लैक के ओपोजिट ब्लैक, ब्लैक के ओपोजिट ब्लैक अपन को कितने भी नहीं मिले, क्योंकि ब्लैक के ओपोजिट ब्लैक नहीं है, बेसिकली ब्लैक के ओपोजिट वाइट है, ठीक है। तो एक ब्लैक किस दे, एक तो ब्लैक वाइट के ओपोजिट है, एक ब्लैक किस दे ओपोजिट है, डॉट दे, मतलब दो ही ब्लैक ने, तो दो ब्लैक जिहड़े ने वह एडजेसेंट नहीं हो सकते। जिदा ये डॉट आ गया ना, एक ब्लैक तो डॉट के ओपोजिट होना चाहिए सी, बट इस तरीके नाल तो इस दे विच तीन ब्लैक हो गए, दो ब्लैक इतने शो हो रहे हैं, एक डॉट के ओपोजिट हो गया। बट फिगर के विच की ने, फिगर के विच तीन डॉट तीन ब्लैक है ही नहीं, फिगर के विच दो ब्लैक ने, दैट मीनस जिहड़ा सी है वह पॉसीबल नहीं है, सी ऑप्शन पॉसीबल नहीं बनेगा, ठीक है। गल करते हैं बी की, बी के विच देखो ब्लैक के ओपोजिट डॉट हो गया, चलो एक डॉट के ओपोजिट नीचे ब्लैक हो गया, ठीक है, तो वाइट के ओपोजिट वाइट हो गया, इस साइड भी वाइट होगी, बिल्कुल। तो ब्लैक के ओपोजिट एक साइड की होगी, ब्लैक के ओपोजिट वाइट होगी, ठीक है।
ਸੋ ਇਹ ਜਿਹੜਾ ਪੋਸੀਬਲ ਹੈ, ਦੇਖੋ ਬੀ ਵੀ ਪੋਸੀਬਲ ਬਣ ਜਾਏਗਾ, ਏ ਵੀ ਪੋਸੀਬਲ ਬਣ ਜਾਏਗਾ, ਅਤੇ ਜਿਹੜੇ ਬਾਕੀ ਡੀ ਆਪਸ਼ਨ ਹੈ ਉਹ ਵੀ ਪੋਸੀਬਲ ਬਣ ਜਾਏਗਾ। ਬਟ ਜਿਹੜਾ ਸੀ ਆਪਸ਼ਨ ਹੈ ਉਸਦੇ ਵਿੱਚ ਦੋ ਬਲੈਕਸ ਨੇ, ਇਹ ਦੋ ਹੀ ਬਲੈਕ ਫਿਗਰ ਦੇ ਵਿੱਚ ਨੇ। ਸੋ ਇੱਕ ਬਲੈਕ ਇਸ ਸਾਈਡ ਆ ਗਿਆ, ਇੱਕ ਬਲੈਕ ਇਸ ਸਾਈਡ ਆ ਗਿਆ, ਦੋ ਬਲੈਕ ਯੂਜ਼ ਆਲਰੇਡੀ ਹੋ ਚੁੱਕੇ ਨੇ। ਉਸ ਤੋਂ ਬਿਨਾਂ ਉਸਨੇ ਕੰਡੀਸ਼ਨ ਦਿੱਤੀ ਹੋਈ ਹੈ ਕੰਸਟਰਕਸ਼ਨ ਤੋਂ ਕਿ ਡੋਟ ਦੇ ਓਪੋਜ਼ਿਟ ਵੀ ਬਲੈਕ ਹੋਣਾ ਚਾਹੀਦਾ, ਮੀਨਸ ਇੱਕ ਬਲੈਕ ਨੀਚੇ ਵੀ ਹੋਏਗਾ। ਬਟ ਅਗਰ ਇੱਕ ਬਲੈਕ ਨੀਚੇ ਹੋਏਗਾ ਤਾਂ ਬਲੈਕ ਤਾਂ ਟੋਟਲ ਤਿੰਨ ਹੋ ਗਏ, ਬਟ ਫਿਗਰ ਦੇ ਵਿੱਚ ਕਿੰਨੇ ਬਲੈਕ ਨੇ? ਫਿਗਰ ਦੇ ਵਿੱਚ ਤਾਂ ਦੋ ਹੀ ਬਲੈਕ ਨੇ, 1 and 2। ਦੈਟ ਮੀਨਸ ਜਿਹੜਾ ਫਿਗਰ ਨੰਬਰ ਸੀ ਹੈ, ਦੈਟ ਇਜ਼ ਨੋਟ ਸਿਮੀਲਰ ਟੂ ਦਾ ਗਿਵਨ ਕੁਸ਼ਚਨ। ਜਿਹੜਾ ਫਿਗਰ ਸੀ ਗਿਵਨ ਹੈ, ਸੀ ਫਿਗਰ ਗਿਵਨ ਹੈ, ਇਹ ਜਿਹੜਾ ਬੋਕਸ ਗਿਵਨ ਹੈ ਆਪਾਂ ਨੂੰ ਉਸਦੇ ਸਿਮੀਲਰ ਨਹੀਂ ਹੈ, ਮੀਨਸ ਉਸ ਬੋਕਸ ਤੋਂ ਨਹੀਂ ਬਣਾਇਆ ਗਿਆ। ਇਹ ਬੋਕਸ ਜਿਹੜਾ ਹੈ ਇਹ ਡਿਫਰੈਂਟ ਹੈ ਗਿਵਨ ਬੋਕਸ ਦੇ ਨਾਲੋਂ। ਸੋ ਆਪਸ਼ਨ ਨੰਬਰ ਸੀ ਵਿਲ ਬੀ ਦਾ ਰਾਈਟ ਆਂਸਰ ਫੋਰ ਦਿਸ ਫਸਟ ਕੁਸ਼ਚਨ। ਹੁਣ ਆਪਾਂ ਕੰਸਟਰਕਸ਼ਨ ਦੇ ਕੁਸ਼ਚਨ ਸਟਾਰਟ ਕੀਤੇ ਨੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਚੈਨਲ ਨੂੰ ਜੋ ਹੈ ਉਹ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲੈਣਾ ਹੈ। ਸੋ ਇਸ ਪਹਿਲੇ ਕੁਸ਼ਚਨ ਦਾ ਆਂਸਰ ਬਣ ਗਿਆ ਆਪਣੇ ਕੋਲ ਆਪਸ਼ਨ ਨੰਬਰ ਸੀ। ਠੀਕ ਹੈ ਜੀ, ਮੈਂ ਚੈੱਕ ਕਰ ਲੈਂਦਾ ਇੱਕ ਵਾਰੀ, ਆਈ ਥਿੰਕ ਪਹਿਲਾਂ ਵੀ ਇਹ ਕੁਸ਼ਚਨ ਜਿਹੜੇ ਨੇ ਮੈਂ ਕਵਰ ਕਰਵਾਏ ਹੋਏ ਨੇ, ਮੈਂ ਫਿਰ ਵੀ ਇੱਕ ਵਾਰੀ ਚੈੱਕ ਕਰ ਲੈਂਦਾ। ਅਗਰ ਇਹ ਕੁਸ਼ਚਨਸ ਰਹਿੰਦੇ ਹੋਣਗੇ ਤਾਂ ਓਬਵੀਅਸਲੀ ਆਪਾਂ ਇਸ ਵੀਡੀਓ ਨੂੰ ਅੱਗੇ ਕੰਟੀਨਿਊ ਜ਼ਰੂਰ ਕਰਾਂਗੇ। ਵੇਟ ਕਰੋ ਇੱਕ ਮਿੰਟ। ਹਾਂਜੀ ਦੋਸਤੋ, ਮੈਂ ਦੱਸਣਾ ਚਾਹਾਂਗਾ ਕਿ ਇਹ ਕੁਸ਼ਚਨ ਜਿਹੜੇ ਨੇ ਇੱਥੇ ਮੈਂ ਦੁਬਾਰਾ ਕਰਵਾ ਰਿਹਾ ਹਾਂ। ਸੋ ਇਹ ਕੁਸ਼ਚਨ ਪਹਿਲਾਂ ਵੀ ਇੱਕ ਵਾਰੀ ਆਪਾਂ ਕਵਰ ਕਰ ਚੁੱਕੇ ਹਾਂ। ਸੋ ਉਸ ਵੀਡੀਓ ਦਾ ਲਿੰਕ ਜੋ ਹੈ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਇਸ ਕਰਕੇ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਆਪਾਂ ਕਲੋਜ਼ ਕਰ ਰਹੇ ਹਾਂ। ਲਿੰਕ ਜਿਹੜਾ ਹੈ ਉਹ ਤੁਹਾਨੂੰ ਡਿਸਕ੍ਰਿਪਸ਼ਨ ਬੋਕਸ ਦੇ ਵਿੱਚ ਮਿਲ ਜਾਏਗਾ, ਜਿਸ ਵੀਡੀਓ ਦੇ ਵਿੱਚ ਇਹ ਸਾਰੇ ਕੁਸ਼ਚਨਸ ਪਹਿਲਾਂ ਵੀ ਕਰਵਾਏ ਗਏ ਨੇ। ਸੋ ਆਈ ਹੋਪ ਤੁਸੀਂ ਸਮਝ ਸਕਦੇ ਹੋ। ਸੋ ਡਾਈਸ ਵਾਲਾ ਟੋਪਿਕ ਇੱਕ ਵਾਰੀ ਆਪਾਂ ਕਰ ਚੁੱਕੇ ਹਾਂ, ਸੋ ਬਾਕੀ ਜੇ ਆਪਣੀ ਪ੍ਰੈਕਟਿਸ ਹੋ ਗਈ ਹੈ ਅਤੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਤੁਹਾਨੂੰ ਜ਼ਰੂਰ ਉਹ ਜਿਹੜਾ ਹੈ ਲਿੰਕ ਉਹ ਪ੍ਰੋਵਾਈਡ ਕਰ ਦਾਂਗਾ। ਅਤੇ ਜੇਕਰ ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ, ਸ਼ੇਅਰ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਥੈਂਕ ਯੂ ਸੋ ਮੱਚ, ਟੇਕ ਕੇਅਰ, ਬਾਏ ਬਾਏ ਸਟੂਡੈਂਟਸ।